ਬੁਲੇਟਿਨ ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਗਲ ਜੀ ਨੇ ਪਿੰਡ ਬਿੱਦੀਪੁਰ ਵਿਖੇ ਸੀਵਰੇਜ ਪਾਉਣ ਅਤੇ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ। ਇਸ ਮੌਕੇ ਪਿੰਡ ਵਾਸੀਆਂ ਨੇ ਵਿਧਾਇਕ ਸ਼ੈਰੀਗਲ ਜੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੀਵਰੇਜ ਨਾ ਪੈਣ ਕਰਕੇ ਗੰਦੇ ਪਾਣੀ ਦੀ ਸਮੱਸਿਆ ਨਾਲ ਲੋਕੀ ਜੂਝ ਰਹੇ ਸਨ, ਪਰ ਵਾਸੀਆਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀਗਲ ਜੀ ਨੇ ਕਿਹਾ ਕਿ ਹੁਣ ਲੋਕਾਂ ਨੂੰ ਬਹੁਤ ਹੀ ਵੱਡੀ ਰਾਹਤ ਮਿਲੇਗੀ। ਸਾਰੇ ਪ੍ਰੋਜੈਕਟ ਸਾਡੇ ਬੱਚੇ ਜਿਹੜੇ ਉਹ ਜਵਾਨ ਹੋ ਗਏ, ਸਾਡੇ ਜਵਾਨ ਜਿਹੜੇ ਬਜ਼ੁਰਗ ਹੋ ਗਏ। ਇਹ ਪ੍ਰੋਜੈਕਟ ਬਿੱਦੀਪੁਰ ਚਰਚ ਦੇ ਸੀਵਰੇਜ ਦਾ ਪਾਣੀ ਸੀ ਜਿਹੜਾ ਲੰਮੇ ਸਮੇਂ ਤੋਂ ਡਿਮਾਂਡ ਸੀ। ਅਕਸਰ ਸਿਆਸੀ ਲੀਡਰ ਆਉਂਦੇ ਰਹੇ ਨੇ, ਵੋਟਾਂ ਪੈਂਦੀਆਂ ਰਹੀਆਂ ਨੇ, ਪਰ ਕਿਸੇ ਨੇ ਸਾਰ ਨਹੀਂ ਦਈ। ਮੈਂ ਜਿੱਦਣ ਆਇਆ ਪਹਿਲੀ ਵਾਰੀ ਤੇ ਮੈਨੂੰ ਸਾਡੇ ਪਾਸਟਰ ਸਾਹਿਬਾਨ ਨੇ ਕਿਹਾ ਵੀ ਬੇਟਾ ਵੋਟਾਂ ਤੇ ਹਰ ਇੱਕ ਨੂੰ ਪਾਈਆਂ ਨੇ, ਪਰ ਵੋਟਾਂ ਤੱਕ ਹੀ ਸੀਮਿਤ ਰਹਿੰਦਾ ਕੰਮ। ਸਾਡੀ ਆ ਲੰਮੇ ਅਰਸੇ ਤੋਂ ਡਿਮਾਂਡ ਆ ਸੀਵਰੇਜ ਦੀ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਪਵੇ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਜੇ ਤੇ ਕਿਰਪਾ ਹੋ ਜਾਂਦੀ ਆ ਤੇ ਇਹ ਮੇਰਾ ਵਾਅਦਾ ਹੈ ਜੀ, ਮੈਂ ਕਰਕੇ ਜਾਊਂਗਾ। ਸਿਰਫ ਉਹ ਵਾਅਦਾ ਜਿਹੜਾ ਕੀਤਾ ਉਸ ਜ਼ਬਾਨ ਦਾ ਮੁੱਲ ਤਾਰਨ ਆਇਆ ਜੀ। ਅੱਜ ਇਹ ਜਿਹੜਾ 30 ਲੱਖ ਦਾ ਪ੍ਰੋਜੈਕਟ ਆ ਜੀ, ਜਿਹੜਾ ਤਕਰੀਬਨ ਇਹ ਇੱਥੋਂ ਸਿੱਧਾ ਹੀ ਜਿਹੜਾ ਵਾ ਆਪਾਂ ਟ੍ਰੇਨ ਦੇ ਵਿੱਚ ਪਾ ਰਹੇ ਹਾਂ। ਸੋ ਇਹਦੇ ਨਾਲ ਨਾਲ ਬਿੱਦੀਪੁਰ ਪਿੰਡ ਜਿਹੜਾ ਸਾਡਾ, ਇਹ ਵੀ ਨੀਵਾਂ ਪਿੰਡ ਆ, ਇਹਦੇ 'ਚ ਵੀ ਛੱਪੜ ਦੀ ਬੜੀ ਸਮੱਸਿਆ ਰਹੀ ਆ। ਡਿਮਾਂਡ ਇਹਨਾਂ ਦੀ ਸੀ, ਪਰ ਇਹਨਾਂ ਦੇ ਪੱਜ ਨਾਲ ਬਿੱਦੀਪੁਰ ਦਾ ਵੀ ਜਿਹੜਾ ਪਾਣੀ ਆ ਉਹ ਵੀ ਆਪਾਂ ਨਾਲ ਹੀ ਡਰੇਨ ਦੇ ਵਿੱਚ ਪਾ ਕੇ ਇਹਨਾਂ ਨੂੰ ਛੱਪੜ ਮੁਕਤ ਕਰ ਦੇਣਾ ਪਿੰਡਾਂ ਨੂੰ। ਹੰਗਾਰਾ ਕਿੱਦਾਂ ਦਾ ਫਿਰ ਲੋਕਾਂ ਦਾ? ਹੰਗਾਰਾ ਤੇ ਮੈਨੂੰ ਨਹੀਂ ਪਤਾ ਜੀ, ਇਹ ਇਹਨਾਂ ਨੂੰ ਪਤਾ ਜੀ। ਐਮਐਲਏ ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਹਾਲੇਲੂਯਾ ਹਾਲੇਲੂਯਾ। ਇਹ ਪਰਿਵਾਰ ਆ ਜੀ ਮੇਰਾ, ਮੈਂ ਆਪਣਾ ਫਰਜ਼ ਨਿਭਾ ਰਿਹਾ, ਉਸ ਤੋਂ ਬਾਅਦ ਇਹਨਾਂ ਦਾ ਫਰਜ਼ ਆ ਇਹਨਾਂ ਨੇ ਕੀ ਕਰਨਾ ਵਾ। ਮੈਨੂੰ ਇਹ ਆ ਵੀ ਮੈਂ ਆਪਣੀ ਜਿਹੜੀ ਜ਼ਬਾਨ ਕੀਤੀ ਆ ਆਪਣੇ ਪਰਿਵਾਰ ਨਾਲ ਪੂਰੀ ਕਰਾਂ, ਸੋ ਮੈਂ ਅੱਜ ਉਹ ਪੂਰੀ ਕਰਨ ਆਇਆ। ਬਹੁਤ ਲੰਮਾ ਸਮਾਂ, 30-40 ਸਾਲ ਕੋਈ ਘੱਟ ਸਮਾਂ ਨਹੀਂ ਹੁੰਦਾ, ਇਹ ਬਹੁਤ ਹੀ ਘੱਟ ਸਾ ਹੁੰਦਾ ਜੇ, ਜਿਹਦੇ ਵਿੱਚ ਕਈ ਸਰਕਾਰਾਂ ਆਈਆਂ ਅਤੇ ਕਈ ਸਰਕਾਰਾਂ ਗਈਆਂ, ਪਰ ਕਿਸੇ ਵੀ ਸਰਕਾਰ ਨੇ, ਕਿਸੇ ਵੀ ਪਾਰਟੀ ਨੇ ਸਾਡੇ ਭਾਈਚਾਰੇ ਦੀ ਇਸ ਮਸਲੇ ਦੀ ਕੋਈ ਸੁਣਵਾਈ ਨਹੀਂ ਕੀਤੀ। ਪਰ ਜਦੋਂ ਦੇ ਸਾਡੇ ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਆਈ ਹੈ, ਹੁਣ ਦੇ ਵਿੱਚ ਆਈ ਹੈ, ਨਾਲ ਦੇ ਨਾਲ ਸਾਡੇ ਐਮਐਲਏ ਅਮਨ ਸਿੰਘ ਸ਼ੈਰੀਗਲਸੀ ਜੀ ਦੀ ਅਗਵਾਈ ਹੇਠ ਜਿਹੜਾ 30-40 ਸਾਲ ਤੋਂ ਪਹਿਲਾਂ ਦਾ ਮਸਲਾ ਚੱਲਦਾ ਆ ਰਿਹਾ ਸੀ, ਅੱਜ ਪ੍ਰਭੂ ਦੀ ਕਿਰਪਾ ਨਾਲ, ਐਮਐਲਏ ਸਾਹਿਬ ਦੀ ਦਇਆ ਨਾਲ ਇਹ ਮਸਲਾ ਜਿਹੜਾ ਵਾ ਹੱਲ ਹੋ ਗਿਆ ਵਾ। ਜਿਹੜਾ ਕਿ ਸੀਵਰ ਦਾ ਮਸਲਾ ਇਸ ਪਿੰਡ ਦਾ ਇਸ ਚੜ੍ਹਦਾ ਆ ਰਿਹਾ ਸੀ, ਉਹਨੂੰ ਅੱਜ ਐਮਐਲਏ ਸਾਹਿਬ ਨੇ ਆਪਣੇ ਵਾਅਦੇ ਨਾਲ ਉਹਦੇ ਪੂਰਾ ਕੀਤਾ ਜੀ। ਬਸ ਉਹਨਾਂ ਨੇ ਤਾਂ ਵਾਅਦਾ ਕਰਤਾ, ਹੁਣ ਤੁਸੀਂ ਵੀ ਇੱਕ ਵਾਅਦਾ ਕੀਤਾ ਕਿ ਸਫਾਈ ਇਹੀ ਰੱਖਾਂਗੇ। ਮੈਂ ਕਿਹਾ ਜੀ ਕੰਮ ਉਹਨਾਂ ਦਾ, ਸਫਾਈ ਸਾਡੀ, ਮਤਲਬ ਇਸੇ ਸੋਚ ਦੇ ਨਾਲ ਅਸੀਂ ਆਉਣ ਸਮੇਂ ਦੇ ਵਿੱਚ ਵੀ ਸਿਰਫ ਇੱਥੇ ਤੱਕ ਨਹੀਂ, ਪੂਰੇ ਬਟਾਲੇ ਹਲਕੇ ਤੱਕ ਨਹੀਂ, ਪੂਰੇ ਲੋਕ ਸਭਾ ਤੱਕ ਆਪਣੇ ਭਾਈਚਾਰੇ ਦਾ ਇਹੀ ਮੈਸੇਜ ਦੇਣਾ, ਇਸ ਤਰ੍ਹਾਂ ਦੇਣਾ ਕਿ ਜਿਹੜੀ ਇੱਕ ਪਾਰਟੀ ਹੈ, ਸਿਰਫ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਆ ਜੋ ਧਰਮ ਨਿਰਪੇਖ ਹੋ ਕੇ ਸੋਚ ਸੋਚਦੀ ਆ ਔਰ ਹਰ ਇੱਕ ਭਾਈਚਾਰੇ ਨੂੰ ਨਾਲ ਲੈ ਕੇ ਚੱਲਦੀ ਆ। ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਤੇ ਆਪਣੀ ਜੋ ਸਾਡੇ ਚਰਚ ਬਿੱਦੀਪੁਰ ਦੀ ਦਾ ਪੈਂਤੀਕੋਸਟਲ ਮਿਸ਼ਨ ਚਰਚ ਦੀ ਪੂਰੀ ਕਲਿਸਿਆ ਵੱਲੋਂ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਹਲਕਾ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਇੰਚਾਰਜ ਮੌਜੂਦਾ ਐਮਐਲਏ ਸਾਡੇ ਅਮਨ ਸਿੰਘ ਸ਼ੈਰੀਗਲਸੀ ਸਾਹਿਬ, ਉਹਨਾਂ ਨੇ ਅੱਜ ਜਿਹੜਾ ਸਾਡਾ 35-40 ਸਾਲ ਤੋਂ ਸਾਡਾ ਚਰਚ ਦਾ ਕੰਮ ਰੁਕਿਆ ਸੀ, ਅੱਜ ਉਹਨਾਂ 40 ਸਾਲ ਪੁਰਾਣਾ ਕੰਮ ਜਿਹੜਾ ਵਾ ਅੱਜ ਉਸ ਕੰਮ ਦਾ, ਸੀਵਰੇਜ ਦਾ ਪਾਣੀ ਦਾ ਜਿਹੜਾ ਬੜਾ ਜ਼ਰੂਰੀ ਸੀ ਚਰਚ ਦਾ ਪਾਣੀ ਦਾ ਨਿਕਾਸ ਦਾ ਕੰਮ, ਅੱਜ ਉਹਨਾਂ ਨੀਂਹ ਪੱਥਰ ਰੱਖ ਕੇ ਤੇ ਅੱਜ ਦੀ ਕੰਮ ਦੀ ਜਿਹੜੀ ਸ਼ੁਰੂਆਤ ਕੀਤੀ ਆ। ਅਸੀਂ ਆਪਣੇ ਵੱਲੋਂ ਤੇ ਆਪਣੀ ਪੂਰੀ ਚਰਚ ਦੀ ਟੀਮ ਵੱਲੋਂ
ਆਪਣੇ MLA ਸਾਹਿਬ ਹਲਕਾ ਬਟਾਲਾ ਤੋਂ ਸਾਡੇ ਸ਼ਹਿਰੀ ਕਲਸੀ ਸਾਹਿਬ ਦਾ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜੋ ਸਾਡੇ ਚਰਚ ਪ੍ਰਤੀ ਜਿਹੜਾ ਹੈ ਪਿਆਰ ਦਿਖਾਇਆ ਵਾ ਅਤੇ ਜਿਹੜਾ ਸਾਡਾ 40 ਸਾਲ ਦਾ ਰੁਕਿਆ ਕੰਮ ਆ ਸੀਵਰੇਜ ਦਾ ਪਾਣੀ ਦਾ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾਇਆ ਆਪਾਂ ਦਿਲ ਤੋਂ ਧੰਨਵਾਦ ਕਰਦੇ ਹਾਂ। ਇਹਦੇ ਨਾਲ ਆਪਾਂ ਆਮ ਆਦਮੀ ਪਾਰਟੀ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੜੇ ਨੁਮਾਇੰਦੇ ਜਿੱਤੇ ਹੋਏ ਚੁਣੇ ਆ ਉਹ ਇੰਨਾ ਵਧੀਆ ਜਿਹੜਾ ਵਾ ਪਬਲਿਕ ਦੇ ਵਿੱਚ ਜਿਹੜਾ ਵਾ ਕੰਮ ਕਰ ਰਹੇ ਆ ਅਤੇ ਇਹਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਗਰੋਥ ਆ ਉਹ ਬੜੇ ਹਾਈ ਲੈਵਲ ਤੇ ਜਿਹੜੀ ਆ ਵੱਧ ਰਹੀ ਆ। ਮੋਹਾਲੀ ਦੇ CP67 ਮਾਲ ਏਅਰਪੋਰਟ ਦੇ ਸਾਹਮਣੇ ਉਸ ਸਮੇਂ ਹੜਕਮ ਮਚ ਗਿਆ ਜਦੋਂ ਕੁਝ ਅਗਿਆਤ ਨੌਜਵਾਨਾਂ ਨੇ ਜੰਮੂ ਦੇ ਰਾਜੇਸ਼ ਡੋਗਰਾ ਨਾਂ ਦੇ ਇੱਕ ਨੌਜਵਾਨ ਨੂੰ ਤਾਬੜਤੋੜ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਮੌਕੇ ਤੇ ਪਹੁੰਚੇ ਪੁਲਿਸ ਦੇ ਆਲਾ ਅਧਿਕਾਰੀਆਂ ਨੇ ਕਿਹਾ ਹੈ ਕਿ ਹਾਦਸਾ ਉਸ ਸਮੇਂ ਪੇਸ਼ ਆਇਆ ਜਦੋਂ ਉਹ ਆਪਣੇ ਦੋਸਤਾਂ ਨਾਲ ਮਾਲ ਚੋਂ ਨਿਕਲ ਰਿਹਾ ਸੀ, ਪਰ ਇਹ ਗੱਲ ਦਾ ਖੁਲਾਸਾ ਨਹੀਂ ਹੋ ਸਕਿਆ ਕਿ ਕਤਲ ਕਰਨ ਪਿੱਛੇ ਕੀ ਕਾਰਨ ਸਨ, ਪਰ ਮਰਨ ਵਾਲਾ ਵੀ ਗੈਂਗਸਟਰ ਸੀ। ਅੱਜ ਮੋਹਾਲੀ ਦੇ ਵਿੱਚ ਦਿਨ ਦਿਹਾੜੇ CP67 ਮਾਲ ਏਅਰਪੋਰਟ ਦੇ ਸਾਹਮਣੇ ਉਸ ਸਮੇਂ ਹੜਕੰਪ ਮਚ ਗਿਆ ਜਦੋਂ ਕੁਝ ਅਗਿਆਤ ਗੈਂਗਸਟਰਾਂ ਨੇ ਜੰਮੂ ਦੇ ਗੈਂਗਸਟਰ ਰਾਜੇਸ਼ ਡੋਗਰਾ ਉਰਫ ਮੋਹਨ ਨਾਮ ਦੇ ਇੱਕ ਨੌਜਵਾਨ ਨੂੰ ਤਾਬੜ ਤੋੜ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ। ਮੌਕੇ 'ਤੇ ਪਹੁੰਚੇ ਪੁਲਿਸ ਦੇ ਆਲਾ ਅਧਿਕਾਰੀ ਨੇ ਕਿਹਾ ਕਿ ਹਾਦਸਾ ਉਸ ਸਮੇਂ ਪੇਸ਼ ਆਇਆ ਜਦੋਂ ਜੰਮੂ ਦਾ ਗੈਂਗਸਟਰ ਆਪਣੇ ਦੋਸਤਾਂ ਨਾਲ ਮਾਲ ਵਿੱਚੋਂ ਨਿਕਲ ਰਿਹਾ ਸੀ ਤਾਂ ਉਸ ਸਮੇਂ ਕੁਝ ਅਗਿਆਤ ਨੌਜਵਾਨ ਆਉਂਦੇ ਨੇ ਆਪਣੀਆਂ ਕਾਰਾਂ ਦੇ ਵਿੱਚ ਅਤੇ ਤਾਬੜ ਤੋੜ ਗੋਲੀਆਂ ਚਲਾ ਕੇ ਇਸ ਗੈਂਗਸਟਰ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਲਗਭਗ 15 ਗੋਲੀਆਂ ਚੱਲੀਆਂ ਇਸ ਗੈਂਗਸਟਰ ਨੂੰ ਮਾਰਨ ਦੇ ਲਈ। ਬਹਰਹਾਲ ਸਾਰੀ ਘਟਨਾ ਮਾਲ 'ਚ ਲੱਗੇ CCTV ਕੈਮਰਿਆਂ ਵਿੱਚ ਕੈਦ ਹੋ ਗਈ ਹੈ। ਉਸ ਤੋਂ ਸਾਫ ਸਾਫ ਦੇਖਿਆ ਜਾ ਸਕਦਾ ਕਿਸ ਤਰ੍ਹਾਂ ਇਹ ਗੈਂਗਸਟਰ ਆਉਂਦੇ ਨੇ, ਜਿਹਦੇ ਵਿੱਚ ਗੱਡੀ JNK ਦੀ ਸੀ, ਦੂਜੀ ਚੰਡੀਗੜ੍ਹ ਦੀ ਹੈ, ਤੀਜੀ ਗੱਡੀ ਇੱਕ ਹੋਰ ਸੀ। ਇਸ ਕੇਸ ਵਿੱਚ ਇੱਕ ਸਾਥੀ ਨੂੰ ਜਿਹੜਾ ਕਿ ਮੋਹਨ ਗੈਂਗਸਟਰ ਦਾ ਮਰਨ ਵਾਲੇ ਦਾ ਸਾਥੀ ਸੀ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਦੂਜਾ ਤੀਜਾ ਭੱਜਣ ਵਿੱਚ ਫਰਾਰ ਹੋ ਗਿਆ। ਇਹਨਾਂ ਦੋਨਾਂ ਦੇ ਭੱਜਣ ਵਾਲੇ ਅਤੇ ਗ੍ਰਿਫਤਾਰ ਕੀਤੇ ਇਹਨਾਂ ਗੈਂਗਸਟਰਾਂ ਦੇ ਵੱਖ ਵੱਖ ਥਾਣਿਆਂ ਵਿੱਚ ਕ੍ਰਿਮੀਨਲ ਰਿਕਾਰਡ ਹੈ ਅਤੇ ਪਰਚੇ ਦਰਜ ਨੇ। ਮੋਹਾਲੀ ਦੀ ਵਾਰਦਾਤ ਜਿੱਥੇ ਦਿਨ ਦਿਹਾੜੇ ਗੈਂਗਵਾਰ ਦੀ ਵਾਰਦਾਤ ਸਾਹਮਣੇ ਆਈ ਹੈ ਉੱਥੇ ਰਾਜੇਸ਼ ਡੋਗਰਾ ਉਰਫ ਮੋਹਨ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਸੀ ਉਸਦਾ ਤਾਬੜ ਤੋੜ ਗੋਲੀਆਂ ਚਲਾ ਕੇ ਕਤਲ ਕਰ ਦਿੱਤਾ ਗਿਆ। SSP ਮੁਤਾਬਕ ਹਾਲੇ ਇਸ ਗੱਲ ਦਾ ਖੁਲਾਸਾ ਨਹੀਂ ਹੋਇਆ ਕਿ ਇਸ ਗੋਲੀਆਂ ਚਲਾਉਣ ਵਿੱਚ ਇਹਨਾਂ ਦੀ ਆਪਸੀ ਰੰਜਿਸ਼ ਸੀ ਜਾਂ ਫਿਰ ਗੈਂਗਵਾਰ। ਖਬਰ ਮੋਹਾਲੀ ਦੇ CP67 ਮਾਲ ਦੇ ਬਾਹਰ ਜਿੱਥੇ ਸਨਸਨੀ ਫੈਲ ਗਈ ਜਦੋਂ ਇਹ ਗੈਂਗਸਟਰ ਆਪਣੇ ਸਾਥੀਆਂ ਸਮੇਤ ਇੱਕ ਮਾਲ ਦੇ ਵਿੱਚ ਘੁੰਮ ਰਿਹਾ ਸੀ ਅਤੇ ਉਸ ਤੋਂ ਬਾਅਦ ਜਿਵੇਂ ਹੀ ਬਾਹਰ ਨਿਕਲਦਾ ਤਾਂ ਉਸ ਉੱਪਰ ਤਾਬੜ ਤੋੜ ਗੋਲੀਆਂ ਨਾਲ ਹਮਲਾ ਹੋ ਜਾਂਦਾ ਹੈ। ਤਸਵੀਰਾਂ ਸਾਫ਼ ਨੇ, ਇਸ ਤੋਂ ਸਾਫ਼ ਹੈ ਕਿ ਪਹਿਲਾਂ ਇਸਦੀ ਰੇਕੀ ਕੀਤੀ ਗਈ। ਮਾਰਨ ਵਾਲੇ ਨੂੰ ਪਤਾ ਸੀ ਕਿ ਗੈਂਗਸਟਰ ਰਾਜੇਸ਼ ਡੋਗਰਾ ਉਰਫ ਮੋਹਨ ਇਸ ਮਾਲ ਵਿੱਚ ਆਇਆ ਹੋਇਆ ਹੈ। ਉਹ ਜਿਵੇਂ ਹੀ ਬਾਹਰ ਨਿਕਲਣ ਲੱਗਿਆ ਉਸ ਉੱਪਰ ਤਾਬੜ ਤੋੜ ਗੋਲੀਆਂ ਚਲਾ ਦਿੱਤੀਆਂ। ਮਾਰਨ ਵਾਲੇ 4 ਤੋਂ 5 ਦੱਸੇ ਜਾ ਰਹੇ ਨੇ, ਪਰ ਹਾਲੇ ਤੱਕ ਇਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ। SSP ਮੁਤਾਬਕ ਇਹਨਾਂ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਏਗਾ। ਮਾਮਲਾ ਮੋਹਾਲੀ ਦੇ CP67 ਮਾਲ ਦੇ ਬਾਹਰ ਜਿੱਥੇ ਦਿਨ ਦਿਹਾੜੇ ਹੜਕੰਪ ਮਚ ਗਿਆ। ਜਿਹੜਾ ਕਤਲ ਹੋਇਆ ਇਹ ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕੌਣ ਸੀ? ਦੇਖੋ ਜੀ, ਹੁਣੇ ਜਿਹੜਾ ਇੰਸੀਡੈਂਟ ਹੋਇਆ, ਇੱਕ ਅਨਫੋਰਚੁਨੇਟ ਇੰਸੀਡੈਂਟ ਜਿਹੜਾ ਹੋਇਆ ਉਹਦੇ ਵਿੱਚ ਇੱਥੇ ਏਅਰਪੋਰਟ ਰੋਡ 'ਤੇ ਇੱਕ ਬੰਦੇ ਨੂੰ ਗੋਲੀਆਂ ਮਾਰ ਕੇ ਉਹਦੀ ਜਿਹੜੀ ਮੌਕੇ 'ਤੇ ਹੀ ਡੈਥ ਹੋ ਗਈ ਹੈ। ਅਤੇ ਐਜ਼ ਪਰ ਜਿਹੜੇ ਉਹਦੀ ਡਾਕੂਮੈਂਟਸ ਡਿਟੇਲਸ ਜਿਹੜੀਆਂ ਮਿਲੀਆਂ, ਇੱਕ ਰਾਜੇਸ਼ ਡੋਗਰਾ ਨਾਮ ਦਾ ਬੰਦਾ ਹੈ ਜਿਹਦੇ ਜਿਹੜਾ ਕਿ ਜੰਮੂ ਦਾ ਰਹਿਣ ਵਾਲਾ ਹੈ, ਐਜ਼ ਪਰ ਜਿਹੜੀ ਆਧਾਰ ਕਾਰਡ ਵਗੈਰਾ ਡਿਟੇਲਸ ਮਿਲੀ ਹੈ। ਅਤੇ ਇਹ 'ਚ ਦੋ ਗੱਡੀਆਂ ਦੇ ਉੱਤੇ ਕੁਛ ਅਨਨੋਨ 4-5 ਬੰਦੇ ਆਏ ਸੀਗੇ
ਤੇ ਉਹ ਆ ਕੇ ਉਹਨਾਂ ਨੇ ਜਿਹੜੀ ਇਹ ਸ਼ੂਟਿੰਗ ਕੀਤੀ ਹੈ ਤੇ ਇਹ ਇੰਸੀਡੈਂਟ ਨੂੰ ਅੰਜਾਮ ਦਿੱਤਾ ਹੈ। ਤੇ ਇਹ 'ਚ ਸਾਡੀਆਂ ਟੀਮਾਂ ਇਮੀਜੀਏਟਲੀ ਐਕਟੀਵੇਟ ਹੋ ਗਈਆਂ ਤੇ ਅਸੀਂ ਸਾਨੂੰ ਕੁਛ ਲੀਡਸ ਵੀ ਕਾਫੀ ਇਹਦੇ ਵਿੱਚ ਹੈਗੇ ਤੇ ਛੇਤੀ ਜਿਹੜਾ ਹੈਗਾ ਇਹ ਟ੍ਰੇਸ ਵੀ ਕਰ ਲਿਆ ਜਾਏਗਾ ਤੇ ਸਖ਼ਤ ਤੋਂ ਸਖ਼ਤ ਕਾਰਵਾਈ ਜਿਹੜੀ ਹੈ ਅੰਦਰ ਜਾ ਰਿਹਾ ਸੀ ਮਾਲ ਨਹੀਂ ਇਹ ਮਾਲ ਤੋਂ ਬਾਹਰ ਨੂੰ ਜਾ ਰਿਹਾ ਸੀਗਾ ਤਾਂ ਗੋਲੀ ਚਲਾਉਣ ਵਾਲੇ ਕਿੰਨੇ ਸੀ ਇਹ 4 ਤੋਂ 5 ਜਿਹੜੇ ਹੈਗੇ ਫਿਲਹਾਲ ਦੱਸੇ ਜਾ ਰਹੇ ਕਿੰਨੇ ਸ਼ਾਟ ਮਿਲੇ ਨੇ ਤੇ ਕਿੰਨੀਆਂ ਹਿੱਟ ਹੋਈਆਂ ਇਹ ਕਰੀਬ 10 ਦੇ ਆਸ-ਪਾਸ ਜਿਹੜੇ ਹੈਗੇ ਐ ਰਾਊਂਡਸ ਦੀ ਆਸ਼ੰਕਾ ਹੈਗੀ ਹੈ ਬਾਕੀ ਅਸੀਂ ਡਿਟੇਲ ਸਾਰੀ ਫੋਰੈਂਸਿਕ ਟੀਮ ਸਾਡੀ ਮੌਕੇ ਤੇ ਆ ਗਈ ਹੈ ਤੇ ਸਾਰੀ ਡਿਟੇਲ 'ਚ ਇਹਦੀ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ ਸਰ ਗੱਲਾਂ ਹੀ ਪਤਾ ਲੱਗਿਆ ਹੁਣ ਤੱਕ ਜਾਂ ਨਾਮ ਸੀ ਨਹੀਂ ਇਹਦੇ ਨਾਲ ਵੀ ਇੱਕ ਦੋ ਸਾਥੀ ਸੀਗੇ ਤੇ ਉਹਨਾਂ ਨੂੰ ਵੀ ਡਿਟੇਲ ਕੁਛ ਇੱਧਰ ਉੱਧਰ ਹੋ ਗਿਆ ਪਰ ਸਾਨੂੰ ਆਇਡੈਂਟੀਫਾਈ ਹੋ ਗਏ ਨੇ ਤੇ ਉਹਨਾਂ ਤੋਂ ਵੀ ਡਿਟੇਲ 'ਚ ਅਸੀਂ ਜਿਹੜੇ ਪੁੱਛਾਂਗੇ ਕਿ ਕੀ ਗੱਲਬਾਤ ਹੈ ਕਿ ਕੋਈ ਦੁਸ਼ਮਣੀ ਵਾਲੀ ਗੱਲਬਾਤ ਹੈ ਜਾਂ ਕੋਈ ਪਰਸਨਲ ਐਨੀਮਿਟੀ ਵਾਲੀ ਗੱਲਬਾਤ ਹੈ ਕਿਉਂਕਿ ਬੰਦਾ ਜਿਹੜਾ ਹੈਗਾ ਜੰਮੂ ਦਾ ਰਹਿਣ ਵਾਲਾ ਜੋ ਐਜ਼ ਪਰ ਡਾਕੂਮੈਂਟ ਸਾਨੂੰ ਪਤਾ ਲੱਗਿਆ ਕੋਈ ਲੋਕਲ ਲੀਡਰ ਤਾਂ ਨਹੀਂ ਨਿਕਲੇ ਅੰਦਰ ਭੱਜੇ ਸਰ ਨਹੀਂ ਹਜੇ ਤਾਂ ਜਿਵੇਂ ਤੁਸੀਂ ਦੇਖ ਰਹੇ ਹੋਣੇ ਇਨਸੀਡੈਂਟ ਹੋਇਆ ਹੀ ਹੈ ਥੋੜੀ ਦੇਰ ਪਹਿਲਾਂ ਜਿਹੜੀ ਗੱਡੀਆਂ ਆਈਆਂ ਸੀ ਉਹ ਪੰਜਾਬ ਨੰਬਰ ਨੇ ਜਾਂ ਕੋਈ ਹੋਰ ਨੰਬਰ ਕੁਛ ਨਹੀਂ ਇੱਕ JNK ਨੰਬਰ ਹੈ ਤੇ ਇੱਕ ਚੰਡੀਗੜ੍ਹ ਨੰਬਰ ਹੈ ਤੇ ਉਹਦੀ ਵੀ ਡਿਟੇਲਸ ਅਸੀਂ ਜਿਹੜੀ ਇੱਕ ਜੰਮੂ ਨੰਬਰ ਹੀ ਹੈ ਹਾਂਜੀ ਚਲੋ ਲੱਗਿਆ ਇਹ ਨਹੀਂ ਪਤਾ ਲੱਗਿਆ ਇੱਥੇ ਕੀ ਕਰਨ ਆਇਆ ਸੀ ਨਹੀਂ ਹਜੇ ਤਾਂ ਜਸਟ ਹੁਣੇ ਇੰਸੀਡੈਂਟ ਹੋਇਆ ਸਾਰੀ ਇਹਦੀ ਜਿਹੜੇ ਹਜੇ ਤਾਂ ਕਾਰਡ ਤੋਂ ਆਇਡੈਂਟੀਫਿਕੇਸ਼ਨ ਹੋਈ ਹੈ ਤੇ ਸਾਰੀ ਡਿਟੇਲ 'ਚ ਇਹ 'ਚ ਹੁਣੇ ਅਸੀਂ ਸਾਡੀ ਟੀਮਸ ਆਲਰੇਡੀ ਲੱਗੀ ਹੈ ਤੇ ਛੇਤੀ ਤੋਂ ਛੇਤੀ ਇਹਨੂੰ ਅਸੀਂ ਕਲੀਅਰ ਕਰਾਂਗੇ ਠੀਕ ਹੈ ਥੈਂਕ ਯੂ ਕਸਬਾ ਕਲਾਨੌਰ ਵਿਖੇ ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਕਾਰਨ ਸਨਸਨੀ ਫੈਲ ਗਈ ਮ੍ਰਿਤਕ ਬੱਚਿਆਂ ਦੇ ਮਾਂ ਬਾਪ ਫਰਾਰ ਦੱਸੇ ਜਾ ਰਹੇ ਹਨ ਇਤਲਾਹ ਮਿਲਣ ਤੇ ਪੁਲਿਸ ਟੀਮ ਨੇ ਬੱਚਿਆਂ ਦੀਆਂ ਲਾਸ਼ਾਂ ਕਬਜ਼ੇ ਵਿੱਚ ਲੈਂਦੇ ਹੋਏ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੁਰਦਾਸਪੁਰ ਭੇਜਦੇ ਹੋਏ ਕੇਸ ਦਰਜ ਕਰ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਜਮੇਰ ਸਿੰਘ ਜੀ ਅਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਇੱਥੇ ਘਟਨਾ ਸਰ ਇਹਨਾਂ ਦੇ ਆਪੋ ਜੇ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਸੀ ਉਹ ਛੱਡ ਕੇ ਚਲ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ 'ਚ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ ਅਤੇ ਕੱਲ੍ਹ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਸਵੇਰੇ ਜਦੋਂ ਅਸੀਂ ਉੱਠੇ ਹਾਂ ਤਾਂ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾਅਦ ਮੇਲਾ ਲੱਗਾ ਤਾਂ ਅਸੀਂ ਮੇਲੇ 'ਚ ਚਲ ਗਏ ਹਾਂ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਅਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਅਤੇ ਫਿਰ ਮੁਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਕੁ ਉਮਰ ਸੀ ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਆ ਬੇਟੀ ਜਿਹੜੀ ਉਹ 6 ਸਾਲ ਦੀ ਸੀ ਅਤੇ ਬੇਟਾ ਜਿਹੜਾ ਉਹ 4 ਸਾਲ ਦਾ ਸੀ ਜੀ ਹਾਂਜੀ ਇਹ ਬਹੁਤ ਮੰਦਭਾਗੀ ਘਟਨਾ ਵਾ ਅਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਅਤੇ ਜੋ ਵੀ ਹੁਣ ਪੋਸਟਮਾਰਟਮ ਲਈ ਭੇਜੀਆਂ ਨੇ ਲਾਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋਵੇ ਪਿਤਾ ਦਾ ਨਾਂ ਤਾਂ ਹਰਪਾਲ ਸਿੰਘ ਸੀ ਉਸ ਤਰ੍ਹਾਂ ਨੂੰ ਭਾਲਾ ਭਾਲਾ ਕਹਿੰਦੇ ਸੀ ਮਾਤਾ ਦਾ ਨਾਂ ਨਹੀਂ ਜੀ ਪਤਾ ਕੰਮ ਕੀ ਕਰਦੇ ਦਰਜੀ ਦਾ ਕੰਮ ਕਰਦੇ ਸੀ ਹਾਂਜੀ ਇਹ ਕਲਾਨੌਰ ਵਿੱਚ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਦੋ ਬੱਚੇ ਇੱਕ ਦੀ ਉਮਰ 4.5 ਸਾਲ ਹੈ ਇੱਕ ਦੀ 6.5 ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀਆਂ ਡੈਡ ਬੋਡੀਆਂ ਪਈਆਂ ਅਸੀਂ ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ ਲਾਗੇ ਹੋਰ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ 'ਤੇ ਇਹ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਛ ਦੇ ਕੇ ਤੇ ਆਪ ਇੱਥੋਂ ਚਲ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਛ ਆਂਢ ਗੁਆਂਢ ਤੋਂ ਪਤਾ ਲੱਗਾ ਵੀ 2-4 ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਪਰ ਇਥੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਏ ਲੱਗਦਾ ਕੋਈ ਘਰੇਲੂ ਕੇਸ ਕਰਕੇ ਸਾਨੂੰ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਆ ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਦੇ ਹਾਂ ਤੇ ਬੱਚੇ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਇਹ ਕੀ ਕਰਵੇ ਹੁਣ ਮੁਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਉਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਮਤਲਬ ਉਹਨਾਂ ਦੀ ਡੈਥ ਜਿਹੜੀ ਆ ਬਾਹਰੀ ਕੋਈ ਨਿਸ਼ਾਨ ਹੈ ਨਹੀਂ ਆ ਤੇ ਫਿਰ ਮੌਤ ਦਾ ਕਾਰਨ ਪਤਾ ਲੱਗਾ ਉਸ ਤੋਂ ਬਾਅਦ ਅੱਗੇ ਪੇਸ਼ ਕਰਾਂਗੇ ਗਰਭਵਤੀ ਔਰਤ ਵੱਲੋਂ ਨਗਰ ਕੌਂਸਲ ਨਾਭਾ ਦੀ ਪ੍ਰਧਾਨ ਦੇ
ਪਤੀ ਪੰਕਜ ਪੱਪੂ ਤੇ ਲਗਾਏ ਗੰਭੀਰ ਦੋਸ਼। ਪੰਕਜ ਪੱਪੂ ਨੇ ਦੋਸ਼ਾਂ ਨੂੰ ਨਕਾਰਿਆ ਤੇ ਨਾਭਾ ਵਿਖੇ ਮਾਹੌਲ ਉਸ ਸਮੇਂ ਗਰਮ ਹੋ ਗਿਆ ਜਦੋਂ ਨੇੜੇ ਦੁਲੱਦੀ ਗੇਟ ਦੀ ਇੱਕ ਔਰਤ ਨੇ ਨਗਰ ਕੌਂਸਲ ਦੀ ਪ੍ਰਧਾਨ ਦੇ ਪਤੀ ਉੱਤੇ ਗੰਭੀਰ ਦੋਸ਼ ਲਗਾਏ। ਪੀੜਿਤ ਔਰਤ ਮੁਤਾਬਿਕ ਪੰਕਜ ਪੱਪੂ ਮੇਰੇ ਨਾਲ ਹੱਥੋਂ ਪਾਈ ਕਰਦਾ ਸੀ ਤੇ ਮੇਰੇ ਵਾਲ ਤੱਕ ਪੁੱਟੇ ਹਨ। ਇਸ ਮੌਕੇ ਜਦੋਂ ਪੰਕਜ ਪੱਪੂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਪਤਾ ਆਇਆ ਸੀ ਜੀ, ਅਸੀਂ ਉਹਨੂੰ ਕਹਿਤਾ ਜੀ ਜੇਬ ਸੀ ਨਿਖੜਾ ਨੀ ਹੈਗੀ ਜੀ, ਉਰੇ ਗੰਦਗੀ ਦੀ ਭਰੀ ਹੁੰਦੀ ਆ ਜੀ। ਜੀ ਉਹ ਕਹਿੰਦਾ ਜੀ ਅਸੀਂ ਤਾਂ ਖੜਾਵਾਂਗੇ ਜੀ ਤੇਰੇ ਕੀ ਬੁੜੇ ਵਾਲੀ ਮੰਡੀ ਆ ਜੀ। ਅਸੀਂ ਕਿਹਾ ਵੀਰ ਜੀ ਤੁਸੀਂ ਐਂ ਨਾ ਕਰੋ, ਮੈਨੂੰ ਕਹਿੰਦਾ ਕੁੜੀ ਮਿਲਾ ਦਿਓ ਜੀ ਸਾਨੂੰ। ਮੈਂ ਕਿਹਾ ਜੀ ਕੁੜੀ ਕਿਹੜੀ ਮਿਲਾਈ ਹੈ ਜੀ ਤੁਹਾਨੂੰ, ਕਿਹੜੀ ਤੁਸੀਂ ਕੀ ਕਹਿ ਰਹੇ ਹੋ ਜੀ, ਮੈਨੂੰ ਗਲਤ ਬਰੋ ਥੋੜ੍ਹੀ, ਮੈਂ ਬੱਚਿਆਂ ਵਰਗੀ ਹਾਂ। ਕਹਿੰਦਾ ਅਸੀਂ ਨੀ ਤੇਰੇ ਸੁਣਨਾ, ਮੈਨੂੰ ਧੱਕੇ ਮਾਰਨਾ ਜੀ, ਮੈਂ ਗਰਭ ਔਰਤ ਹਾਂ ਜੀ, ਮੇਰੀ ਚੌਥਾ ਮਹੀਨਾ ਹੀ ਲੱਗਿਆ ਹੋਇਆ ਜੀ। ਪੱਪੂ ਪ੍ਰਧਾਨ ਜੀ ਐਂ ਕਹਿ ਦਿੰਦਾ ਮੈਂ ਭਾਂਡੇ ਚੁਕਾ ਦੂੰਗਾ ਜੀ, ਤੈਨੂੰ ਐਂ ਕਰਾ ਦੂੰਗਾ, ਮੇਰੇ ਘਰ ਵਾਲੇ ਹੈਂਡੀਕੈਪ ਆ ਜੀ, ਬੰਦੇ ਭੇਜ ਕੇ ਸਾਨੂੰ ਮਰਵਾਉਂਦਾ ਜੀ, ਜੇ ਅਸੀਂ ਕੁਛ ਕਹਿੰਦੇ ਨਹੀਂ। ਕਹਿੰਦਾ ਫਿਰ ਜਨਾਨੀ ਬੁਲਾ, ਕਹਿੰਦਾ ਤੈਨੂੰ ਉਰੇ ਬੈਠੀ ਰਹੇ, ਤੈਨੂੰ ਕੁਛ ਨਹੀਂ ਕਹਿਣ ਦਊਂਗਾ ਜੀ। ਐਂ ਕਹਿੰਦਾ ਜੀ ਸਾਨੂੰ ਇਨਸਾਫ਼ ਦੀ ਮੰਗ ਕੀਤੀ ਜਾਵੇ, ਸਾਡੇ ਨਾਲ ਇਨਸਾਫ਼ ਮਿਲ ਜਾਵੇ ਸਾਨੂੰ ਜੀ। ਜਨਾਨੀ ਕਿਹੜੀ ਕਹਿੰਦਾ ਜੀ? ਗਲਤ ਜਨਾਨੀ ਕਹਿ ਰਿਹਾ ਸੀ ਜੀ, ਗਲਤ ਜਨਾਨੀ ਕਹਿੰਦਾ ਮਿਲਾ ਮੈਨੂੰ ਫੋਨ ਕਰ ਕਿਸੇ ਜਨਾਨੀ ਨੂੰ, ਮੈਨੂੰ ਮਿਲੂਗੀ। ਮੈਂ ਕਿਹਾ ਜੀ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੀ, ਮੈਂ ਤੁਹਾਡੇ ਬੱਚਿਆਂ ਵਰਗੇ, ਤੁਸੀਂ ਮੈਨੂੰ ਐਡੀ ਐਡੀ ਗੱਲਾਂ ਬੋਲਦੇ ਹੋ। ਕਹਿੰਦਾ ਨਾ ਨਾ ਸਾਨੇ ਨਹੀਂ ਸੁਣਨਾ ਸੁਣਨਾ, ਜਨਾਨੀ ਮਿਲਾ ਕਹਿੰਦਾ ਕਿਸੇ ਨੂੰ ਫੋਨ ਕਰ। ਮੈਂ ਕਿਹਾ ਜੀ ਕਿਹਨੂੰ ਫੋਨ ਕਰਾਂ? ਕਹਿੰਦਾ ਕਰ ਕਿਸੇ ਨੂੰ ਵੀ, ਜਿਹਨੂੰ ਮਰਜ਼ੀ ਕਰ। ਪਹਿਲਾਂ ਵੀ ਜੀ ਗਲਤ ਕੰਮ ਕਰਦਾ ਸੀ, ਫੜਿਆ ਗਿਆ ਸੀ ਜੀ ਮੰਡੀ ਦੇ ਵਿੱਚ, ਉਹ ਗਲਤ ਢੇਹਾਂ ਲਿਆਉਂਦੀ ਸੀ, ਉਹਨਾਂ ਨੇ ਗਲਤ ਕੰਮ ਕਰਦੀਆਂ ਸੀ ਉਹ ਢੇਹਾਂ ਜੀ, ਉਹਨਾਂ ਲਈ ਵੀ ਆਉਂਦਾ ਹੁੰਦਾ ਜੀ। ਅਸੀਂ ਕਿਹਾ ਵੀਰ ਜੀ ਤੁਸੀਂ ਉਰੇ ਪੁਲਿਸ ਆਉਂਦੀਆਂ ਨੇ ਨਹੀਂ ਜੀ? ਕਹਿੰਦਾ ਜੀ ਆਈ ਜਾਣ ਦਿਓ ਪੁਲਿਸ। ਕਹਿੰਦਾ ਮੇਰੇ ਧੰਦੇ ਹੀ ਚੱਲਦਾ ਜੀ, ਮੇਰਾ ਕੁਛ ਕੁਨਾਲ ਨੂੰ ਕੋਈ ਕਾਰਵਾਈ ਨਹੀਂ, ਕਹਿੰਦਾ ਮੇਰੇ ਤਾਂ ਕੋਈ ਕਰ ਸਕਦਾ ਹੈਗਾ ਜੀ। ਕਹਿੰਦਾ ਮੈਂ ਨਹੀਂ ਕਿਸੇ ਤੋਂ ਡਰਦਾ ਜੀ, ਮੈਂ ਐਮਸੀ ਹਾਂ ਜੀ, ਮੇਰੀ ਚੱਲੂਗੀ ਜੀ। ਦੱਸੋ ਮੇਰੇ ਦੋ ਗੁੜੀਆਂ ਜੀ, ਮੈਂ ਕੀ ਕਰ ਸਕਦਾ ਜੀ? ਇਨਸਾਫ਼ ਨਹੀਂ ਸਾਨੂੰ ਮਿਲੂਗਾ, ਸਾਨੂੰ ਫਿਰ ਜ਼ਹਿਰ ਦੇ ਕੇ ਮਾਰਿਆ ਜਾਵੇ ਜੀ। ਇੰਨਾ ਪਰੇਸ਼ਾਨ ਕਰ ਸਕਦਾ ਜੀ ਤੁਹਾਨੂੰ? ਬਹੁਤ ਪਰੇਸ਼ਾਨ ਕੀਤਾ ਹੋਇਆ ਜੀ ਪੱਪੂ ਐਸੀ ਨੇ, ਮੇਰਾ ਘਰ ਵਾਲਾ ਲਚਾ ਰਿਹਾ ਜੀ, ਤਾਂ ਕਰਕੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਜੀ। ਮੈਂ ਨਾ ਤਾਂ ਰਿੰਕੀ ਨੂੰ ਜਾਣਦਾ, ਨਾ ਮੈਂ ਸੰਦੀਪ ਨੂੰ ਜਾਣਦਾ, ਨਾ ਮੈਨੂੰ ਮਸਲਾ ਪਤਾ ਵੀ ਕੀ ਹੈ। ਮੈਂ ਤਾਂ ਸਾਰੀ ਜਦੋਂ ਕਹਾਣੀ ਬੀਤ ਗਈ ਉਹ ਤੋਂ ਬਾਅਦ ਮੈਂ ਪਤਾ ਕੀਤਾ ਵੀ ਅਸਲ 'ਚ ਰੌਲਾ ਕੀ ਹੈ। ਸੁਣਨ ਦੇ ਵਿੱਚ ਇਹ ਆਇਆ SDO ਬਿਜਲੀ ਬੋਰਡ ਅਤੇ ਉਹਨਾਂ ਦੇ ਕੁਛ ਮੁਲਾਜ਼ਮ ਅੱਜ ਕਿਤੇ ਕੁੰਡੀ ਲੱਗੀ ਹੋਊਗੀ ਬਿਜਲੀ, ਉਹਨਾਂ ਦਾ ਕੰਮ ਹੈ, ਉਹ ਕੱਟਣ ਗਏ ਹੋਣਗੇ। ਉੱਥੇ ਸਾਡਾ ਇੱਕ ਮੁਲਾਜ਼ਮ ਹੈ ਨਵਜੋਤ, ਜਿਹਦੀ ਸਾਰੇ ਸ਼ਹਿਰ ਦੇ ਵਿੱਚ ਆਊਟਸੋਰਸ ਮੁਲਾਜ਼ਮ ਹੈ, ਜਿਹਦੀ ਸਾਰੇ ਸ਼ਹਿਰ 'ਚ ਢੇਰੀਆਂ ਢੂਰੀਆਂ ਚੈੱਕ ਕਰਨ ਦੀ ਡਿਊਟੀ ਹੈ। ਇਹ ਉੱਥੋਂ ਲੰਘ ਰਿਹਾ ਸੀ, ਉਹਨੇ ਉੱਥੇ ਇਕੱਠ ਦੇਖ ਕੇ ਕੋਈ ਲੇਡੀਜ਼ ਗਾਲਾਂ ਕੱਢ ਰਹੀਆਂ ਹੋਣਗੀਆਂ ਉਹਨਾਂ ਨਾਲ ਮੁਲਾਜ਼ਮਾਂ ਨਾਲ ਜਿਹੜੇ ਕੁੰਡੀ ਕੱਟ ਰਹੇ ਸੀ, ਪਤਾ ਨਹੀਂ ਕੀ ਰੌਲਾ ਸਨ ਤਾਂ ਇਹ ਵੀ ਨਹੀਂ ਪਤਾ। ਅਤੇ ਉੱਥੇ ਖੜ ਗਿਆ ਉਹ, ਪਤਾ ਨਹੀਂ ਇਹਦਾ ਭੁਲੇਖਾ ਉਹਨਾਂ ਨੂੰ ਪੈ ਗਿਆ ਵੀ ਇਹ ਵੀ ਮੁਲਾਜ਼ਮ ਹੈ, ਅਤੇ ਉਹਨਾਂ ਨੇ ਇਹਦਾ ਐਕਟਿਵਾ ਉੱਥੇ ਭੰਨਣਾ, ਇੱਟਾਂ ਉੱਟਾਂ ਮਾਰਨੀਆਂ ਸ਼ੁਰੂ ਕਰਤੀਆਂ। ਇਹ ਡਰ ਕੇ ਇੱਧਰ ਨੂੰ ਭੱਜਿਆ ਆ, ਇਹਨੇ ਆਪਣੇ ਭਾਈ ਨੂੰ ਫੋਨ ਕੀਤਾ, ਰਵੀ ਆ ਉਹ ਵੀ ਆਪਣੇ ਕੋਲ ਆਊਟਸੋਰਸ ਮੁਲਾਜ਼ਮ ਹੈ, ਰਵੀ ਨੇ ਅੱਗੋਂ ਮੈਨੂੰ ਫੋਨ ਕੀਤਾ ਵੀ ਸਾਡਾ ਐਕਟਿਵਾ ਨਹੀਂ ਦੇ ਰਹੇ। ਮੈਂ SHO ਸਾਹਿਬਾਨ ਨੂੰ ਬੇਨਤੀ ਕੀਤੀ ਕਿ ਸਾਡੇ ਬੰਦੇ ਉੱਥੇ ਸਫਾਈ ਮੁਲਾਜ਼ਮ ਨੇ ਕੋਈ ਬਿਜਲੀ ਦੀ ਕੁੰਡੀ ਕੱਟ ਰਿਹਾ ਸੀ ਅਤੇ ਜਿਹੜੀ ਜਾਲੀ ਲਾਈ ਹੋਈ ਸੀ ਅਤੇ ਉਹਦੇ 'ਚ ਵੀ ਸਾਡਾ ਐਕਟਿਵਾ ਭੰਨਤਾ ਉਹਨਾਂ ਨੇ, ਅਤੇ ਕਾਇੰਡਲੀ ਦਵਾਇਆ ਜਾਵੇ। ਉਹਨਾਂ ਨੇ ਪੁਲਿਸ ਮੁਲਾਜ਼ਮ ਭੇਜੇ ਅਤੇ ਐਕਟਿਵਾ ਦਵਾਤਾ। ਆਹ ਗੱਲ ਹੈ ਬਾਤ ਆ, ਨਾ ਮੈਂ ਸੰਦੀਪ, ਨਾ ਰਿੰਕੀ, ਨਾ ਹੋਰ, ਨਾ ਮੈਂ ਜਾਣਦਾ, ਨਾ ਮੈਂ ਕਦੇ ਗਿਆ ਉੱਥੇ, ਨਾ ਮੈਨੂੰ ਪਤਾ ਵੀ ਕੀ ਲੈਣ ਦੇਣਾ ਉੱਥੇ। ਬਾਕੀ ਉੱਥੇ ਬਾਜ਼ਾਰ ਹੈ, ਭਾਂਡੇ ਚੁਕਾ ਦੂੰਗਾ, ਐਂ ਕਰ ਦੂੰਗਾ। ਕੱਲ੍ਹ ਵੀ ਅਸੀਂ ਉਹਨੂੰ ਕਿਹਾ ਵੀ ਜੀ JBC ਨਾਲ ਲਾਓ ਸਾਨੂੰ, ਠੇਕੇਦਾਰ ਬੋਲਦੇ ਨੇ ਸਾਨੂੰ ਵੀ ਤੁਸੀਂ ਕਿਰਾਇਆ ਲੈਂਦੇ ਹੋ ਉਹਨਾਂ ਤੋਂ। ਇਹ ਧੱਕਾ ਕਰਦਾ ਜੀ, ਫਿਰ ਪੁੱਠਾ ਬੋਲਿਆ ਜੀ ਮੈਨੂੰ, ਕਹਿੰਦਾ ਤੇਰੀ ਨੂੰਹਾਂ ਨੇ ਕਹਿੰਦਾ ਕੋਈ ਗੱਲਬਾਤ ਕਰਾ ਦੇ ਮਾਤਾ। ਮੈਂ ਕਿਹਾ ਮੈਂ ਜੀ ਮੈਂ ਹੈ ਨਹੀਂ, ਨਾ ਮੇਰੇ ਬੱਚੇ, ਅਸੀਂ ਨਹੀਂ ਇਹੋ ਜਿਹਾ ਕੁਛ ਕਰਦੇ। ਸਵੇਰੇ ਤਾਂ ਜੀ ਮੇਰੇ ਨਾਲ ਬਹੁਤ ਹੱਥੋਂ ਪਾਈ ਮੇਰੀ ਨੂੰਹ ਨਾਲ ਪਾਈ, ਉਹਦੀ ਸਕੂਟਰੀ ਵੀ ਭੰਨੀ ਗਈ ਹੈ ਜੀ, ਗੇਰ ਕੇ ਜਦ ਭੱਜਿਆ ਸਕੂਟਰੀ
ਜਾ ਕੇ ਦੇਖ ਲਓ ਇੱਟਾਂ ਬਰਸੀਆਂ ਪਈਆਂ ਨੇ ਸਾਰਾ ਹੀ ਮੱਲਾ ਜੀ ਉੱਥੇ ਸਾਰਾ ਅੱਡੇ ਦੇ ਉੱਤੇ ਚੁੰਗੀ ਹੈ ਜਿਹੜੀ ਗਲੱਦੀ ਗੇਟ ਵਾਲੀ ਚੁੰਗੀ ਬਹੁਤ ਹਾਂਜੀ ਬਹੁਤ ਬੁਰਾ ਹਾਲ ਮੈਥੋਂ ਤਾਂ ਗੋਡੇ ਇੰਨੇ ਦੁਖਦੇ ਭੱਜਿਆ ਵੀ ਨਹੀਂ ਜਾਂਦਾ ਮੈਂ ਉੱਥੋਂ ਗੋਡਿਆਂ ਤੋਂ ਇੰਨੀ ਹਾਲਤ ਬੁਰੀ ਕਰਕੇ ਗਿਆ ਸਾਡੀ ਬਸ ਮੇਰੀ ਹੱਥ ਬੰਨ ਕੇ ਬੇਨਤੀ ਹੈ ਸਾਡੀ ਸੁਣਾਈ ਕਰਨੀ ਜਾਵੇ ਸਾਡੇ ਸਿਰ ਤੇ ਤਾਂ ਛੱਤ ਵੀ ਨਹੀਂ ਮੇਰੇ ਮੁੰਡੇ ਤੇ ਲੱਤ ਨਹੀਂ ਹੈਗੀ ਹਾਂਜੀ ਆਹ ਮੇਛੀਆਂ ਜੀ ਜਦੋਂ ਬਾਜ ਕਰਨੀ ਆਉਂਦੀਆਂ ਨੇ ਸੀਜ਼ਨ ਚੱਲਦੀਆਂ ਨੇ ਜੀ ਇਹ ਵੀ ਕੂੜਾ ਗੇਰਦਾ ਬਹੁਤ ਸਾਡੇ ਤੇ ਅੱਤਿਆਚਾਰ ਹੋ ਰਹੀ ਆ ਬਹੁਤ ਮੈਂ ਤਾਂ ਬਹੁਤ ਗਰੀਬਣੀ ਹਾਂ ਬਹੁਤ ਮੇਰੇ ਮੁੰਡੇ ਤੇ ਲੱਤ ਨਹੀਂ ਹੈਗੀ ਮੈਂ ਬਹੁਤ ਗਰੀਬਣੀ ਹਾਂ ਮੇਰਾ ਕੋਈ ਨਹੀਂ ਹੈਗਾ ਮੈਂ ਬਹੁਤ ਗਰੀਬਣੀ ਹਾਂ ਮੇਰੀ ਸੁਣਾਈ ਕਰੀ ਜਾਵੇ ਜੀ ਸਮਰਾਲਾ ਦੇ ਨਜ਼ਦੀਕੀ ਪਿੰਡ ਅਟਾਲਾ ਦੇ ਨੌਜਵਾਨ ਯਾਦਵਿੰਦਰ ਸਿੰਘ ਉਮਰ 25 ਸਾਲ ਦੀ ਮੌਤ ਉਸਦੀ ਆਪਣੀ ਕਾਰ ਵਿੱਚ ਭੇਤ ਭਰੇ ਹਾਲਾਤਾਂ ਵਿੱਚ ਹੋ ਗਈ ਯਾਦਵਿੰਦਰ ਸਿੰਘ ਮਾਪਿਆਂ ਦਾ ਇਕਲੌਤਾ ਪੁੱਤ ਸੀ ਤੇ ਕੁਝ ਸਮਾਂ ਪਹਿਲਾਂ ਹੀ ਉਸਦੀ ਭੈਣ ਦਾ ਵਿਆਹ ਹੋਇਆ ਸੀ ਪ੍ਰਾਪਤ ਜਾਣਕਾਰੀ ਅਨੁਸਾਰ ਸਥਾਨਕ ਮਾਛੀਵਾੜਾ ਰੋਡ ਗੜੀ ਵਾਲੇ ਪੁਲ ਤੋਂ ਕੁਝ ਹੀ ਦੂਰੀ ਉੱਪਰ ਸੁਨਸਾਨ ਥਾਂ ਤੇ ਨੌਜਵਾਨ ਦੀ ਕਾਰ ਵਿੱਚ ਲਾਸ਼ ਮਿਲੀ ਜਿਸ ਦੀ ਪਹਿਚਾਣ ਯਾਦਵਿੰਦਰ ਸਿੰਘ ਉਮਰ 25 ਸਾਲ ਵਾਸੀ ਅਟਾਲਾ ਵਜੋਂ ਹੋਈ ਹੈ ਸਾਨੂੰ 4 ਵਜੇ ਨਾਲ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਸ਼ਕਤੀ ਕੰਡੇ ਦੇ ਬੈਕ ਸਾਈਡ ਇੱਕ ਗੱਡੀ ਖੜੀ ਆ ਫੋਰਡ ਪਿਕੋ ਜਿਹਦੇ ਵਿੱਚ ਇੱਕ ਲੜਕੇ ਦੀ ਡੈੱਡ ਬੋਡੀ ਪਈ ਆ ਅਸੀਂ ਮੌਕੇ 'ਤੇ ਗਏ ਜਾ ਕੇ ਦੇਖਿਆ ਅਤੇ ਡੈੱਡ ਬੋਡੀ ਨੂੰ ਚੱਕ ਕੇ ਹੋਸਪਿਟਲ ਪਹੁੰਚਾਇਆ ਹਸਪਤਾਲ ਜਾ ਕੇ ਡਾਕਟਰਾਂ ਨੇ ਚੈੱਕ ਕੀਤਾ ਕਹਿੰਦੇ ਇਹਦੀ ਡੈੱਥ ਹੋਈ ਆ ਉਹ ਤੋਂ ਬਾਅਦ ਅਸੀਂ ਉਹਦੇ ਵਾਰਸਾਂ ਦਾ ਬਿਆਨ ਲਿਖਿਆ ਉਹਦੇ ਵਾਰਸਾਂ ਨੇ ਬਿਆਨ ਲਿਖਾਇਆ ਵੀ ਸਾਡੇ ਲੜਕਾ ਜਿਹੜਾ ਬੀ ਪੀ ਦਾ ਮਰੀਜ਼ ਸੀਗਾ ਅਤੇ ਹੋ ਸਕਦਾ ਸਾਡੇ ਲੜਕੇ ਦੀ ਡੈੱਥ ਆ ਜਿਹੜੀ ਬੀ ਪੀ ਕਰਕੇ ਜਾਂ ਹਾਰਟ ਅਟੈਕ ਨਾਲ ਹੋਈ ਹੋਵੇ ਬਾਕੀ ਇਹਦਾ ਪੋਸਟਮਾਰਟਮ ਕਰਾ ਰਿਹਾ ਪੋਸਟਮਾਰਟਮ ਤੋਂ ਬਾਅਦ ਅਸਲ ਗੱਲ ਕਲੀਅਰ ਹੋਊ ਵੀ ਕਿਵੇਂ ਹੋਈ ਆ ਕਿੰਨੀ ਉਮਰ ਸੀਗੀ ਜੀ ਮੁੰਡੇ ਦੀ ਮੁੰਡੇ ਦੀ ਉਮਰ ਸੀਗੀ ਜੀ 28 ਸਾਲ ਕਿੱਥੇ ਦਾ ਰਹਿਣ ਵਾਲਾ ਸੀ ਇਹ ਸੀਗਾ ਜੀ ਅਟਾਲਾ ਪਿੰਡ ਦਾ ਮੱਗਰ ਸਿੰਘ ਦਾ ਇਹਦਾ ਨਾਂ ਸੀ ਯਾਦਵਿੰਦਰ ਸਿੰਘ ਸਾਨੂੰ ਮੱਗਰ ਸਿੰਘ 28 ਸਾਲ ਉਮਰ ਸੀ ਜੀ ਪਰਿਵਾਰ ਦੇ ਵਿੱਚ ਕੀ ਇਕੱਲੇ ਜੀ ਤੇ ਇਕੱਲੇ ਹੀ ਮੁੰਡਾ ਸੀਗਾ ਜੀ ਖੇਤੀਬਾੜੀ ਕਰਦਾ ਸੀ ਵਿਆਹ ਹੋਇਆ ਸੀ ਸਰ ਜਾਂ ਕਿਸ ਤਰ੍ਹਾਂ ਨਹੀਂ ਵਿਆਹ ਨਹੀਂ ਹੋਇਆ ਸੀਗਾ ਜੀ ਇਹਦੀ ਇੱਕ ਸਿਸਟਰ ਉਹ ਬਾਹਰ ਹੈ ਹਾਂਜੀ ਸਾਡੇ ਕੋਲ ਬਰੋਡ ਡੈਡੀ ਆਏ ਜੀ ਉਹ ਯਾਦਵਿੰਦਰ ਸਿੰਘ ਨਾਮ ਆ ਜੀ ਉਹਦਾ ਅਤੇ 25 ਸਾਲ ਉਹਦੀ ਉਮਰ ਹੈਗੀ ਹੈ ਸਾਡੇ ਕੋਲ ਆਇਆ ਹੈਗਾ ਉਹ ਅਸੀਂ ਉਹਨੂੰ ਮੋਰਚਰੀ ਸ਼ਿਫਟ ਕਰਾ ਦਿੱਤਾ ਹੈ ਕਿੰਨੇ ਵਜੇ ਦਾ ਟਾਈਮ ਸੀ ਸਾਡੇ ਕੋਲ ਆਇਆ ਹੈਗਾ ਜੀ 4:30 ਵਜੇ ਤੋਂ ਬਾਅਦ 4:56 ਦੇ ਕਰੀਬ ਇਹ ਉਟਾਲਾ ਜੀ ਉਟਾਲਾ ਵਿਲੇਜ ਨਹੀਂ ਹਜੇ ਤਾਂ ਆਪਾਂ ਪੋਸਟਮਾਰਟਮ ਕਰਾਂਗੇ ਜੀ ਹੈ ਨਾ ਪੋਸਟਮਾਰਟਮ ਤੋਂ ਬਾਅਦ ਹੀ ਡਿਸਾਈਡ ਹੁੰਦਾ ਹੁੰਦਾ ਵੀ ਕੀ ਕੋਜ਼ ਰਿਹਾ ਡੈਥ ਦਾ ਪਰ ਜਿਵੇਂ ਦੇਖਣ 'ਚ ਲੱਗਦਾ ਪਿਆ ਸ਼ਾਇਦ ਨਸ਼ਾ ਦਾ ਹੋ ਸਕਦਾ ਨਸ਼ੇ ਕਰਕੇ ਜ਼ਿਆਦਾ ਨਸ਼ਾ ਹੋਣ ਕਰਕੇ ਉਹ ਦੇਖਣਾ ਪੋਸਟਮਾਰਟਮ ਜਦ ਕਰਾਂਗੇ ਜੀ ਜ਼ਰੂਰ ਅਸੀਂ ਇਵੈਲੂਏਟ ਕਰਾਂਗੇ ਜੀ ਸਮਰਾਲਾ ਵਿੱਚ SMO ਡਾਕਟਰ ਤਾਰਿਕਜੋਤ ਸਿੰਘ ਤੇ ਹਮਲਾ ਕਰਨ ਵਾਲਿਆਂ ਦੀ ਪਹਿਚਾਣ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਸਿਵਲ ਹਸਪਤਾਲ ਦਾ ਸਵੀਪਰ ਮਾਸਟਰਮਾਈਂਡ ਨਿਕਲਿਆ ਇੱਕ ਮਹੰਤ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ ਜੋ ਕਿ ਇਸ ਮਾਮਲੇ ਵਿੱਚ ਰੇਨੂ ਮਹੰਤ ਚੇਲਾ ਭੋਲੀ ਮਹੰਤ ਵਾਸੀ ਬਹਿਲੋਲਪੁਰ ਥਾਣਾ ਮਾਛੀਵਾੜਾ ਸਾਹਿਬ ਜ਼ਿਲ੍ਹਾ ਲੁਧਿਆਣਾ ਮਨਪ੍ਰੀਤ ਸਿੰਘ ਨੇ ਵੱਖ ਵੱਖ 2 ਪੁਲਿਸ ਪਾਰਟੀਆਂ ਦੀ ਟੀਮਾਂ ਬਣਾ ਕੇ ਵਿਗਿਆਨਕ ਅਤੇ ਤਕਨੀਕੀ ਆਧਾਰ ਤੇ ਜਾਂਚ ਕਰਕੇ ਅਣਪਛਾਤੇ ਵਿਅਕਤੀਆਂ ਦਾ ਪਤਾ ਲਗਾਇਆ 25 ਤਰੀਕ ਨੂੰ 25 ਫਰਵਰੀ ਨੂੰ SMO ਸਮਰਾਲਾ ਡਾਕਟਰ ਤਰਕਜੋਤ ਸਿੰਘ ਜਿਹੜੇ ਹੈਗੇ ਕਾਫੀ ਪੁਰਾਣੇ ਇੱਥੇ ਡਾਕਟਰ ਹੈਗੇ ਸਰਕਾਰੀ ਉਹਨਾਂ 'ਤੇ ਇੱਕ ਅਟੈਕ ਦਾ ਮਸਲਾ ਸਾਹਮਣੇ ਆਇਆ ਸੀਗਾ 24 ਤਰੀਕ ਰਾਤ ਨੂੰ ਉਹਦੇ ਬਿਹਾਫ 'ਤੇ ਸਮਰਾਲਾ ਪੁਲਿਸ ਸਟੇਸ਼ਨ 'ਚ ਇੱਕ FIR ਲੌਜ ਹੋਇਆ ਸੀਗਾ ਜੀ 341-506-34 IPC 'ਚ ਉਹਦੀ ਤਫਤੀਸ਼ 'ਚ ਕੱਲ੍ਹ ਸਾਡਾ ਇਹ ਕਾਇੰਡ ਆਫ ਬਲਾਇੰਡ ਕੇਸ ਹੀ ਸੀਗਾ ਸਾਡੀ ਬੜੀ ਸਸਟੇਨਡ ਟੈਕਨੀਕਲ ਐਂਡ ਸਾਇੰਟੀਫਿਕ ਇਨਵੈਸਟੀਗੇਸ਼ਨ 'ਤੇ ਫਾਈਨਲੀ ਸਾਡੀ ਖੰਨਾ ਪੁਲਿਸ ਨੂੰ ਸਕਸੈਸ ਮਿਲੀ ਹੈ ਅਤੇ ਇਸ ਕੇਸ 'ਚ ਜਿਹੜੇ ਮੇਨਲੀ 4 ਵਿਅਕਤੀ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਦੇ ਸੰਬੰਧ 'ਚ ਹੀ ਅੱਜ ਮੈਂ ਇੱਕ ਪ੍ਰੈਸ ਕਾਨਫਰੰਸ ਰੱਖੀ ਹੈ ਇਹਦੀ ਜਿਹੜਾ ਸਾਡੇ ਬਲਾਇੰਡ ਕੇਸ ਕਰੈਕ ਕਰਨ 'ਚ
ਇਹਦਾ ਸ਼੍ਰੇਅ ਜਾਂਦਾ ਹੈ ਜੀ ਐਸ ਪੀ ਡੀ ਸੌਰਵ ਜਿੰਦਲ, ਇਹਨਾਂ ਦੇ ਅੰਡਰ ਡੀ ਐਸ ਪੀ ਸਮਰਾਲਾ ਤਰਲੋਚਨ ਸਿੰਘ, ਡੀ ਐਸ ਪੀ ਡੀ ਸੁਖਮ੍ਰਿਤ ਰੰਧਾਵਾ, ਆਪਣੇ ਇੰਚਾਰਜ ਸੀ ਆਈ ਏ ਇੰਸਪੈਕਟਰ ਅਮਨਦੀਪ ਸਿੰਘ, ਐਸ ਐਚ ਓ ਸਮਰਾਲਾ ਰਾਓ ਵਰਿੰਦਰ, ਇਹਨਾਂ ਸਾਰਿਆਂ ਨੇ ਮਿਲ ਕੇ ਬਹੁਤ ਹੀ ਸੂਝਬੂਝ ਅਤੇ ਪੇਸ਼ੈਂਟਲੀ ਔਰ ਸਸਟੇਨਡ ਵੇ ਨਾਲ ਇਸ ਕੇਸ ਨੂੰ ਕਰੈਕ ਕੀਤਾ। ਇਹਦੀ ਡਿਟੇਲ 'ਚ ਮੈਂ ਦੱਸਣਾ ਚਾਹਾਂਗੀ ਜੀ, 25 ਤਰੀਕ ਨੂੰ ਸਾਨੂੰ ਡਾਕਟਰ ਤਰਕਜੋਤ ਸਿੰਘ, ਜਿਹੜੇ ਐਸ ਐਮ ਓ ਸਮਰਾਲਾ ਹੈਗੇ, ਅਰਾਊਂਡ ਆਈ ਥਿੰਕ ਕਾਫੀ ਪੁਰਾਣੇ ਅਰਸੇ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਮੈਡੀਕਲ ਵਿੰਗ 'ਚ, ਉਹਨਾਂ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀ ਕਿ ਜਿਹੜੀ 24 ਤਰੀਕ ਨੂੰ ਅਰਾਊਂਡ 11:15 ਵਜੇ ਜਦੋਂ ਡਿਊਟੀ ਤੋਂ ਔਫ ਕਰਕੇ ਆਪਣੇ ਰੈਜੀਡੈਂਸ 'ਤੇ ਜਾ ਰਹੇ ਸੀਗੇ, ਉਹ ਸਮਰਾਲੇ ਹੀ ਰਹਿੰਦੇ ਆਪਣੇ ਸਿਵਲ ਹੋਸਪਿਟਲ ਦੇ ਨੇੜੇ, ਤਾਂ ਉਹਨਾਂ ਨੂੰ ਇੱਕ ਆਪਣੀ ਗੱਡੀ ਕਾਰ, ਉਹ ਬਰੀਜ਼ਾ ਕਾਰ ਉਹਨਾਂ ਕੋਲ ਹੈਗੀ, ਉਹਦੇ 'ਚ ਆਪਣੇ ਘਰ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਇੱਕ ਵਰਨਾ ਗੱਡੀ ਆਈ ਜਿਹਦਾ ਨੰਬਰ PB65 ਤੋਂ ਸ਼ੁਰੂ ਹੁੰਦਾ ਸੀ, ਉਹਦੇ 'ਚ 3-4 ਨੌਜਵਾਨ ਸਵਾਰ ਸੀਗੇ, ਉਹਨਾਂ ਨੇ ਉਹਨਾਂ ਦੀ ਗੱਡੀ ਨੂੰ ਘੇਰ ਲਿਆ ਔਰ ਉਹਨਾਂ ਨੂੰ ਕ੍ਰਿਮੀਨਲੀ ਇੰਟੀਮੀਡੇਟ ਕੀਤਾ, ਪਰ ਕਿਸੇ ਤਰ੍ਹਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜੇ। ਬਟ ਹੀ ਆਲਸੋ ਸੋ ਕਿ ਜਿਹੜੇ ਉਹ ਬੰਦੇ ਸੀਗੇ ਉਹਨਾਂ ਨੇ ਹੱਥਾਂ 'ਚ ਕੁਛ ਫੜਿਆ ਹੋਇਆ ਸੀ, ਵਿਚ ਕੁਡ ਹੈਵ ਬੀਨ ਕੋਈ ਫੇਟਲ ਚੀਜ਼ ਹੋ ਸਕਦੀ ਸੀ ਨੁਕਸਾਨ ਪਹੁੰਚਾਉਣ ਲਈ। ਸੋ ਉਸ ਬਿਹਾਫ 'ਤੇ ਅਸੀਂ ਨਾਮਲੂਮ ਵਿਅਕਤੀਆਂ ਦੇ ਖਿਲਾਫ਼ FIR ਨੰਬਰ 39 25 February ਨੂੰ ਲੌਂਚ ਕੀਤੀ ਸੀਗੀ ਅੰਡਰ ਸੈਕਸ਼ਨ 341 500J 34 IPC ਥਾਣਾ ਸਮਰਾਲਾ। ਸੋ ਇਸ ਬਿਕੋਜ਼ ਸਾਡੇ ਜ਼ਿਲ੍ਹੇ ਦੇ ਬੜੇ ਹੀ ਰਿਨਾਊਂਡ ਔਰ ਰਿਸਪੈਕਟੇਬਲ ਸਿਟੀਜ਼ਨ ਹੈ ਔਰ ਇੱਕ ਬਿਲਕੁਲ ਹੀ ਬਲਾਈਂਡ ਕੇਸ ਸੀਗਾ, ਉਹਦੀ ਗੰਭੀਰਤਾ ਨੂੰ ਦੇਖਦੇ ਹੋਏ ਅਸੀਂ ਆਪਣੀ ਟੀਮਾਂ ਬਣਾਈਆਂ, ਜਿਹਦੇ 'ਚ ਸਮਰਾਲਾ ਦੀ ਵੀ ਟੀਮ ਸੀਗੀ ਔਰ ਖੰਨਾ ਪੁਲਿਸ ਦੀ ਜਿਹੜੀ CIA ਵਿੰਗ ਹੈ, ਇਹਨਾਂ ਦੀ ਵੱਖ ਵੱਖ ਪਾਰਟੀਆਂ ਬਣਾਈਆਂ ਗਈਆਂ। ਕਿਸੇ ਨੇ ਉਹਨੂੰ CCTVs 'ਤੇ ਪੂਰੀ ਟ੍ਰੇਲ ਫੋਲੋ ਕੀਤੀ, ਕਿਸੇ ਨੇ ਜਿਹੜੀ ਗੱਡੀਆਂ ਵਰਨਾ ਗੱਡੀ ਸੀ ਉਹਦੀ ਅਸੀਂ ਹਰ ਤਰ੍ਹਾਂ ਦੀ ਸਾਇੰਟੀਫਿਕ ਵੇ ਨਾਲ ਜੋ ਵੀ ਗੱਡੀਆਂ ਸੀ ਵੈਰੀਫਾਈ ਕੀਤੀਆਂ। ਫਾਈਨਲੀ ਸਾਨੂੰ ਕੱਲ੍ਹ ਸਕਸੈਸ ਮਿਲੀ ਜਦੋਂ ਅਸੀਂ ਇਸ ਕੇਸ 'ਚ ਇਨਵੋਲਵਡ 4 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ 'ਚ ਇੱਕ ਦਾ ਨਾਂ ਹੈਗਾ ਜੀ ਰੇਨੂ ਮਹੰਤ, ਇਹ ਵਾਸੀ ਬਹਿਲੋਲਪੁਰ ਥਾਣਾ ਮਾਛੀਵਾੜਾ ਸਾਹਿਬ ਦੀ ਹੈਗੀ। ਦੂਜਾ ਮਨਪ੍ਰੀਤ ਸਿੰਘ ਉਰਫ ਮਨੀ, ਇਹ ਵੀ ਵਾਸੀ ਬਹਿਲੋਲਪੁਰ। ਤੀਜਾ ਸੰਜੀਵ ਕੁਮਾਰ ਉਰਫ ਲੱਕੀ, ਇਹ ਰਹਿਣ ਵਾਲਾ ਹੈ ਜੀ ਵਾਰਡ ਨੰਬਰ 1 ਮੁਹੱਲਾ ਰਾਈਵਾੜਾ ਚਮਕੌਰ ਸਾਹਿਬ ਜ਼ਿਲ੍ਹਾ ਰੋਪੜ ਦਾ। ਔਰ ਚੌਥਾ ਜਗਜੀਵਨ ਕੁਮਾਰ ਹੈ ਔਰ ਇਹ ਵੀ ਰਹਿਣ ਵਾਲਾ ਜੀ ਬਹਿਲੋਲਪੁਰ ਦਾ। ਔਰ ਜਿਹੜੀ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਉਹਦੇ 'ਚੋਂ ਸਾਹਮਣੇ ਆਇਆ ਕਿ ਜਿਹੜਾ ਰੇਨੂ ਮਹੰਤ ਹੈ ਇਹਦਾ ਪਿੰਡ ਬਹਿਲੋਲਪੁਰ ਵਿੱਚ ਇੱਕ ਡੇਰਾ ਹੈ, ਜਿੱਥੇ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ, ਬੇਸਿਕਲੀ ਮਨਪ੍ਰੀਤ ਸਿੰਘ ਔਰ ਜਗਜੀਵਨ ਕੁਮਾਰ ਦੋਨੋਂ ਹੀ ਸਿਵਲ ਹਸਪਤਾਲ ਸਮਰਾਲਾ 'ਚ ਸਫਾਈ ਸੇਵਕ ਦਾ ਕੰਮ ਕਰਦੇ ਆ, ਔਰ ਜਿਹੜਾ ਮਨਪ੍ਰੀਤ ਔਰ ਸੰਜੀਵ ਹੈ ਇਹ ਦੋਨੋਂ ਜਿਹੜਾ ਰੇਨੂ ਮਹੰਤ ਹੈ ਦੇ ਡੇਰੇ 'ਤੇ ਇਹਨਾਂ ਦਾ ਆਉਣਾ ਜਾਣਾ ਸੀਗਾ। ਔਰ ਇਹਨਾਂ ਨੇ ਆਪਸ 'ਚ ਇਹਨਾਂ ਨੂੰ ਬਿਕੋਜ਼ SMO ਸਮਰਾਲਾ ਪੁਰਾਣੇ ਉੱਥੇ ਪੋਸਟਡ ਹੈ, ਇਹਨਾਂ ਨੂੰ ਪਤਾ ਸੀਗਾ ਕਿ ਜਿਹੜੇ ਤਰਕਜੋਤ ਸਿੰਘ ਹੈ ਇਹ ਦੇਰ ਰਾਤ ਨੂੰ ਆਪਣੇ ਘਰ ਜਾਂਦੇ ਆ ਆਪਣੀ ਡਿਊਟੀ ਤੋਂ ਔਫ ਕਰਕੇ, ਔਰ ਇਕੱਲੇ ਰਹਿੰਦੇ ਆ ਔਰ ਇਹਨਾਂ ਕੋਲ ਕੁਛ ਨਾ ਕੁਛ ਵੈਲਿਊਏਬਲ ਹੋ ਸਕਦਾ ਹੈ, ਕੈਸ਼ ਜਾਂ ਆਪਣਾ ਜੋ ਵੀ ਸਮਾਨ ਹੁੰਦਾ, ਉਹਨਾਂ ਦਾ ਘਰ ਵੀ ਨੇੜੇ, ਸਟੇਇੰਗ ਅਲੋਨ ਉਹਨਾਂ ਨੂੰ ਪੂਰਾ ਪਤਾ ਸੀ। ਇਸ ਕਰਕੇ ਇਹਨਾਂ ਦਾ ਪਲਾਨ ਸੀਗਾ ਕਿ ਇਕੱਲੇ ਨੂੰ ਘੇਰ ਕੇ ਇਹਨਾਂ ਨਾਲ ਕੁਛ ਨਾ ਕੁਛ ਲੁੱਟਖੋਹ ਦੀ ਵਾਰਦਾਤ ਕਰਨਗੇ। ਇਸੇ ਨੀਅਤ ਨਾਲ ਹੀ ਇਹਨਾਂ ਨੇ ਇਹ ਜਿਹੜਾ ਪਲਾਨ ਕੀਤਾ ਸੀ, ਜੋ ਉਸ ਦਿਨ ਤਾਂ ਪ੍ਰੀਐਮਟ ਹੋ ਗਿਆ ਬਟ ਹੌਲੀ ਹੌਲੀ ਅੱਗੇ ਪਲੈਨਿੰਗ ਕਰ ਰਹੇ ਸੀ। ਇਸ ਬਿਹਾਫ 'ਤੇ ਅਸੀਂ ਕੱਲ੍ਹ ਇਹਨਾਂ ਦੇ ਪੁੱਛਗਿੱਛ ਦੇ ਬਿਹਾਫ 'ਤੇ 394 ਔਰ 398 IPC ਦੇ ਸੈਕਸ਼ਨਸ ਦਾ ਵਾਅਦਾ ਕੀਤਾ ਔਰ 25-54-59 ਅਸਲਾ ਐਕਟ ਦਾ ਵਾਅਦਾ ਵੀ ਕੀਤਾ, ਕਿਉਂਕਿ ਇਹਨਾਂ ਤੋਂ ਜੋ ਸਾਨੂੰ ਰਿਕਵਰੀਜ਼ ਹੋਈਆਂ ਉਹ ਉਹਦੇ 'ਚੋਂ ਇੱਕ ਕਿਰਚ ਲੋਹਾ ਮਿਲੀ ਹੈ ਰੇਨੂ ਮਹੰਤ ਤੋਂ, ਮਨਪ੍ਰੀਤ ਤੋਂ ਸਾਨੂੰ ਦਾਤਰ ਲੋਹੇ ਦਾ ਮਿਲਿਆ ਔਰ ਇੱਕ ਪਿਸਟਲ ਖਿਡੌਣਾ, ਟੋਏ ਪਿਸਟਲ ਜੋ ਉਹਨਾਂ ਨੇ ਇੰਟੀਮੀਡੇਟ ਕਰਨ ਲਈ ਯੂਜ਼ ਕੀਤੀ ਹੋਣੀ ਹੈ, ਔਰ ਸੰਜੀਵ ਕੁਮਾਰ ਉਰਫ ਲੱਕੀ ਤੋਂ ਸਾਨੂੰ ਇੱਕ ਲੋਹੇ ਦਾ ਦਾਤਰ ਔਰ ਇੱਕ ਚਾਕੂ ਰਿਕਵਰ ਹੋਇਆ। ਕੁਰਕਸ਼ੇਤਰ ਵਿੱਚ ਇਸ ਸਮੇਂ ਦੀ ਵੱਡੀ ਖਬਰ ਤੁਹਾਨੂੰ ਸਾਰਿਆਂ ਨੂੰ ਦੱਸਣ ਜਾ ਰਹੇ ਹਾਂ ਕਿ ਥਾਣਾ
ਬਾਬੇਨ ਦੇ ਪਿੰਡ ਖਿੜਕੀ ਵੀਰਾ ਚ ਖੇਤ ਵਿਚ ਸਰੋਂ ਦੀ ਫਸਲ ਦੀ ਕਟਾਈ ਕਰਦੇ ਸਮੇਂ ਅਸਮਾਨੀ ਬਿਜਲੀ ਡਿੱਗਣ ਕਾਰਨ ਮਾਂ ਪੁੱਤ ਦੀ ਦਰਦਨਾਕ ਮੌਤ ਹੋ ਗਈ। ਦੱਸ ਦਈਏ ਕਿ ਸਰੋਜ ਦੀ ਪਤਨੀ ਬਲਵੰਤ ਸਿੰਘ ਅਤੇ ਉਸਦੇ ਬੇਟੇ ਰਮਨ ਸੈਣੀ ਦੀ ਅਸਮਾਨੀ ਬਿਜਲੀ ਡਿੱਗਣ ਕਾਰਨ ਹੋਈ ਦਰਦਨਾਕ ਮੌਤ ਦੀ ਖਬਰ ਮਿਲਦੇ ਹੀ ਪੂਰੇ ਪਿੰਡ ਵਿਚ ਸਨਾਟਾ ਛਾ ਗਿਆ ਤੇ ਪਿੰਡ ਦੇ ਲੋਕ ਉਹਨਾਂ ਦੇ ਘਰ ਦੁੱਖ ਦਾ ਪ੍ਰਗਟਾਵਾ ਕਰਨ ਅਤੇ ਦਿਲਾਸਾ ਦੇਣ ਲਈ ਪਹੁੰਚ ਰਹੇ ਸਨ। ਮੁੱਖ ਮੰਤਰੀ ਮਨੋਹਰ ਲਾਲ ਅੱਜ ਫਰੀਦਾਬਾਦ ਵਿਚ ਸਨ, ਜਿੱਥੇ ਉਹਨਾਂ ਫਰੀਦਾਬਾਦ ਹਾਫ ਮੈਰਾਥਨ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਤੇ ਖਿਡਾਰੀਆਂ ਨਾਲ ਦੌੜ ਵੀ ਕੀਤੀ। ਖਾਸ ਗੱਲ ਇਹ ਰਹੀ ਕਿ ਦੇਰ ਰਾਤ ਤੋਂ ਲੈ ਕੇ ਅੱਜ ਸਵੇਰੇ ਤੱਕ ਭਾਰੀ ਮੀਂਹ ਵੀ ਪਿਆ ਤੇ ਇਸ ਦੇ ਬਾਵਜੂਦ ਫਰੀਦਾਬਾਦ ਵਿੱਚ ਲੋਕਾਂ ਵਿੱਚ ਉਤਸ਼ਾਹ ਸਿਖਰਾਂ ਤੇ ਸੀ ਤੇ ਉਹਨਾਂ ਨੇ ਵੱਡੀ ਗਿਣਤੀ ਵਿੱਚ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਜੈਸਾ ਹਰਿਆਣਾ ਮੇਂ ਹਮ ਨਏ ਨਏ ਕਾਰਕ੍ਰਮੋਂ ਕੀ ਸ਼ੁਰੂਆਤ ਕਰਕੇ ਸਮਾਜ ਕੇ ਹਰ ਵਰਗ ਕੋ ਉਨਕੋ ਇੱਕ ਖੁਸ਼ਹਾਲੀ ਖੁਸ਼ੀ इस मुद्रा में लाने के लिए हम काम कर रहे हैं, जिसके लिए मैंने शब्द प्रयोग किया हैप्पीनेस इंडेक्स। हरियाणा का हैप्पीनेस इंडेक्स कैसे बढ़े, इसके लिए कई प्रकार के कार्यक्रम, चाहे वो राहगिरी हो, चाहे मैराथन हो, चाहे साइकिल यात्रा हो, अलग अलग थीम को लेकर के हम करते हैं। आज उसी कड़ी में फरीदाबाद का हाफ मैराथन, जिसके अंदर रजिस्ट्रेशन तो ऐसा बताया जा रहा है कि 1,00,000 लोगों का हुआ, लेकिन मौसम के थोड़ा सा अब बाधा डालने के बाद भी यहाँ मुझे लगता है कम से कम 50,000 लोगों की उपस्थिति हुई होगी। आज यहाँ हाफ मैराथन 20 किलोमीटर, 10 किलोमीटर और 5 किलोमीटर ऐसी दौड़ें लगाई गई हैं। सब में प्रथम द्वितीय तृतीय महिलाओं का अलग पुरुषों का अलग इस प्रकार से इनाम दिए गए, और साथ में हमने जो दिव्यांग बंधु हैं जो अपनी व्हील चेयर पर भी इस मैराथन में भाग लिया, उनका एक अलग ग्रुप था, उनको भी एक इनाम फर्स्ट आने पर दिया है। और एक नई घोषणा आज हमने की है, हरियाणा गौरव। हरियाणा गौरव के अंतर्गत टैलेंट जो है उसको ढूंढने के लिए उस टैलेंट का उपयोग इस कार्यक्रम का नाम हमने हरियाणा का गौरव। तो उसके अंदर अपना अपना टैलेंट दिखाएंगे और उस सर्च द टैलेंट इस अभियान में एक मई के अंदर हम कार्यक्रम कर रहे हैं, और उस मई में उनको सबको बुला करके और हम आगे उनकी प्रतिभा का उपयोग करेंगे और जो अच्छा टैलेंट दिखाएंगे उनको उसके लिए उसके अनुरूप पारितोषिक भी दिया जाएगा। और इस कार्यक्रम के लिए मैं बहुत बहुत शुभकामनाएं ये देता हूँ। गतका टीम को भी आज अलग से अच्छा परफॉर्मेंस करने के कारण से 1,00,000 रुपये का हमने उनको इनाम दिया, और ये कार्यक्रम एक एनुअल इवेंट बने इसके लिए भी अक्टूबर 1st संडे वो गुरुग्राम अपना फरीदाबाद के लिए हैप्पी संडे इस नाते से रहेगा। ऐसा ही एक कार्यक्रम पिछले सप्ताह हमने गुरुग्राम में भी किया है, उनको भी फरवरी का अंतिम रविवार ये उनके लिए, और एक हैप्पी संडे एक खुशहाल रविवार इस नाते से उस कार्यक्रम का आयोजन किया है। हम कोशिश कर रहे हैं कि बड़े बड़े शहरों में इस प्रकार के एनुअल इवेंट और जगह भी किए जाए, वहाँ के एडमिनिस्ट्रेशन के साथ, वहाँ के आयोजकों के साथ। इस आयोजन में बहुत से ऐसे लोग हैं जिन्होंने हमें आकर के आगे बढ़ करके सहयोग भी किया है, जिन्होंने स्पॉन्सरशिप भी किया है, तो ऐसे स्पॉन्सरशिप करने वाले भी सभी बंधुओं का बहुत बहुत धन्यवाद। मोगा हल्के के पिंड निहाल सिंह वाला दे रणसी नेड़े खेतों में पोल्ट्री फार्म से काम करते व्यक्ति की लाश शक्की हालातों में मिली। परिवारक मैंबरों ने कतल का भी शक जताया, फिलहाल पुलिस मौके पर पहुंच के जांच कर रही है। ਮੇਰਾ ਨਾਮ ਵਿੱਕੀ ਸਿੰਘ ਹੈ। ਤਿੰਨ ਭਰਾ ਜੀ, ਫਾਦਰ ਸਾਹਿਬ ਦੀ ਹੋਈ ਹੈ। ਹਾਂਜੀ।
ਕਾਰਨ ਜੀ ਮੇਰੇ ਹਿਸਾਬ ਨਾਲ ਤਾਂ ਕੋਈ ਨੀ ਬਣਿਆ ਗਾ, 8 ਵਜੇ ਦਾ ਟਾਈਮ ਸੀਗਾ ਰਾਤ ਦਾ, 8 ਵਜੇ ਦਾ ਟਾਈਮ ਸੀ ਹਾਂਜੀ, ਤੇ ਮੈਨੂੰ ਸੁਬਹਾ 7:30 ਵਜੇ ਫੋਨ ਲਾਇਆ ਇਹਨਾਂ ਨੇ, ਤੇ ਕਹਿੰਦੇ ਐਂ ਕਰਕੇ ਜੀ 7 ਵਜੇ ਬਾਪੂ ਦੇ, ਤੇ ਤੂੰ ਕਹਿੰਦਾ ਆ ਜਾਓ, ਅਸੀਂ ਆ ਗਏ ਹਾਂਜੀ, ਬਸ ਵੇਖਿਆ ਤੇ ਆ ਕੇ ਬਾਪੂ ਦੀ ਡੈਥ ਹੋਈ ਵੀ ਸੀਗੀ, ਬਸ ਮੈਂ ਚਾਚੇ ਨੂੰ ਫੋਨ ਲਾਤਾ, ਚਾਚੇ ਹੁਣੀ ਆ ਗਏ ਹਾਂਜੀ, ਇਹ ਜੀ 9 ਵਜੇ ਆਏ ਮੇਰੇ ਸਾਹ ਹਾਂਜੀ, ਮੰਗ ਜੀ ਬਸ ਹੁਣ ਹਾਂ ਇਨਸਾਫ ਮਿਲਣਾ ਚਾਹੀਦਾ, ਇਹਦੇ ਨਾਂ ਪਊਗਾ ਜੀ, ਸਹੀ ਹੈ ਨੀ, ਇਹਦੇ ਨਾਂ ਪਊਗਾ ਜੀ, ਅੰਕਲ ਪੁੱਤਰ ਇਹ ਮਾਲਕ ਆ ਜਿਹੜਾ ਮਾਲਕ ਆ ਜਿਹੜਾ 2:00 ਵਿੱਕੀ ਨੂੰ ਫੋਨ ਆਇਆ ਸਵੇਰੇ 7:30 ਵੀ ਤੁਹਾਡੇ ਡੈਡੀ ਦੇ 7:00 ਤੇ ਵਿਚਾਰੇ ਇੱਥੇ ਪਹੁੰਚੇ, ਹਾਲਾਤ ਵੇਖੇ ਤੇ ਉਹਨਾਂ ਦੀ ਜਿਹੜੇ ਡੈਡੀ ਦੀ ਮੌਤ ਹੋ ਚੁੱਕੀ ਸੀ, ਉਦੋਂ ਬਾਅਦ ਸਾਰਾ ਪਰਿਵਾਰਕ ਪਹੁੰਚਿਆ, ਚਾਚੇ ਤਾਏ ਸਾਰੇ ਪਿੰਡ ਵਾਸੀ ਪਹੁੰਚੇ, ਉਸ ਤੋਂ ਬਾਅਦ ਪ੍ਰਸ਼ਾਸਨ ਪਹੁੰਚਿਆ, ਸਾਰੀ ਗੱਲਬਾਤ ਹੋਈ ਆ, ਅਸੀਂ ਤਾਂ ਇਹ ਗੱਲ ਕਹਿੰਦੇ ਬਾਈ ਜੀ ਵੀ ਕੋਈ ਨਿੱਜੀ ਕਿਸੇ ਨਾਲ ਰੌਲਾ ਨਹੀਂ ਸੀ, ਜੋ ਡਾਕਟਰ ਰੁਪਿੰਦਰ ਸਿੰਘ ਪੁੱਛਿਆ ਇਹਨਾਂ ਦੇ ਵੀ ਇਹ ਬਹੁਤ ਟਾਈਮ ਦਾ, ਕੋਈ ਅੱਜ ਦਾ ਨਹੀਂ ਗਾ, ਆਪਾਂ ਕਹਿ ਦਈਏ ਕੱਲ੍ਹ ਦਾ ਨਹੀਂ ਗਾ, ਕੋਈ ਮਹੀਨੇ ਦਾ ਨਹੀਂ ਗਾ, ਕੋਈ ਸਾਲ ਦਾ ਨਹੀਂ ਗਾ, ਕੋਈ 15 ਤੋਂ 18 ਸਾਲ ਦੇ ਤਕਰੀਬਨ ਇਹਨਾਂ ਦੇ ਨਾਲ ਹੀ ਆ ਲੱਗਿਆ ਵਾ, ਮਦਦ ਕਰਦੇ ਆ, ਚਲੋ ਜੋ ਵੀ ਆ ਭਰਾਪੇ ਤੌਰ 'ਤੇ ਪੂਰਾ ਵਧੀਆ ਪਿਆਰ ਸੀ ਇਹਨਾਂ ਦਾ ਆਪਸ ਵਿੱਚ, ਅਤੇ ਅਚਾਨਕ ਹੀ ਮੌਤ ਹੋ ਜਾਣੀ, ਐਡਾ ਕੰਮ ਹੋ ਜਾਣਾ, ਉਹਦਾ ਵਿੱਚ ਸਾਨੂੰ ਬਾਈ ਥੋੜ੍ਹਾ ਸ਼ੱਕ ਦੇ ਘੇਰੇ 'ਚ ਆ, ਸਾਡੇ ਲਈ ਵੀ ਇਸ ਮਸਲਾ ਬਹੁਤ ਗੰਭੀਰ ਬਣਿਆ ਪਿਆ, ਭੋਰਾ ਭੋਰਾ ਜਵਾਕ ਹੈ, 3 ਵਿਆਹਣ ਵਾਲੇ ਆ, 2 ਭੈਣਾਂ ਏ, ਉਹ ਵਿਆਹੀਆਂ ਵੀ ਆ, ਵੀ ਰੌਲਾ ਵੀ ਗਰੀਬ ਬੰਦੇ ਦਾ 1% ਦਾ ਵੀ ਕਿਸੇ ਨਾਲ ਰੌਲਾ ਨਹੀਂ ਸੀਗਾ, ਵੀ ਅਸੀਂ ਤਾਂ ਕਹਿੰਦੇ ਹਾਂ ਵੀ ਜਾਂਚ ਹੋਵੇ, ਪੂਰੀ CBI ਹੋਵੇ, ਚਾਹੇ ਕੁਛ ਹੋਵੇ, ਪਰ ਗਰੀਬ ਬੰਦੇ ਨੂੰ ਇਨਸਾਫ ਮਿਲ ਜੇ, ਅਸੀਂ ਵੀ ਕਹੀਏ ਵੀ ਹਾਂ ਯਾਰ ਬੰਦੇ ਦਾ ਫਲਾਣੇ ਦੇ ਕੰਮ 18 ਸਾਲ ਕੀਤਾ ਤੇ ਉਹ ਬੰਦਾ ਇਹਦੇ ਨਾਲ ਪੂਰਾ ਇਨਸਾਫ ਮਿਲਿਆ। ਮੋਗਾ ਵਿੱਚ ਪਿਛਲੇ ਕਈ ਸਾਲਾਂ ਤੋਂ ਲੋਕ ਪੀਣ ਵਾਲੇ ਪਾਣੀ ਅਤੇ ਸੀਵਰੇਜ ਦੀ ਸਮੱਸਿਆ ਨਾਲ ਜੂਝ ਰਹੇ ਸਨ। ਮੋਗਾ ਦੀ ਵਿਧਾਇਕਾ ਅਮਨਦੀਪ ਕੌਰ ਅਰੋੜਾ ਨੇ ਇਹ ਸਮੱਸਿਆਵਾਂ ਪੰਜਾਬ ਦੇ ਮੁੱਖ ਮੰਤਰੀ ਦੇ ਧਿਆਨ ਵਿੱਚ ਲਿਆਂਦੀਆਂ ਤੇ ਮੁੱਖ ਮੰਤਰੀ ਨੇ ਮੋਗਾ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਕਿਹਾ ਤੇ ਮੋਗਾ ਵਿੱਚ ਵਿਕਾਸ ਕਾਰਜ ਸ਼ੁਰੂ ਕਰਨ ਦੇ ਹੁਕਮ ਵੀ ਜਾਰੀ ਕੀਤੇ ਗਏ ਹਨ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਪੰਜਾਬ ਬਹੁਤ ਹੀ ਸਤਿਕਾਰਯੋਗ ਸਰਕਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਪੰਜਾਬ ਹਰ ਰੋਜ਼ ਤਰੱਕੀ ਕਰ ਰਿਹਾ ਹੈ, ਔਰ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ ਸਰਕਾਰ ਬਲਜਾਰ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰੇ ਪ੍ਰੋਜੈਕਟ ਪਾਸ ਕੀਤੇ। ਸਾਡੇ ਮੋਗੇ ਦੀ ਬੜੀ ਦੇਰ ਤੋਂ ਮੰਗ ਸੀਗੀ ਕਿ 40 ਤੇ 41 ਨੰਬਰ ਵਾਰਡ ਦੇ ਵਿੱਚ ਜਿਹੜੀ ਸੀਵਰੇਜ ਦੀ ਸਮੱਸਿਆ ਸੀਗੀ, ਸਾਡੇ MC ਪਾਇਲ ਗਰਗ ਜਿਹੜਾ ਹੈਗਾ ਅੱਜ ਉਸਦਾ ਸੋਲਿਊਸ਼ਨ ਕੱਢਿਆ। ਅਸੀਂ ਤਕਰੀਬਨ ਅੱਜ 2.5 ਤੋਂ 3 ਕਰੋੜ ਦੇ ਪ੍ਰੋਜੈਕਟ ਦੀ ਜਿਹੜੀ ਹੈਗੀ ਆ ਸ਼ੁਰੂਆਤ ਕਰਨ ਜਾ ਰਹੇ ਹਾਂ। ਕੱਲ੍ਹ ਵੀ ਅਸੀਂ ਤਕਰੀਬਨ 1 ਕਰੋੜ ਦੇ ਕੰਮ ਜਿਹੜੇ ਮੋਗੇ ਦੇ ਵਿੱਚ ਸਟਾਰਟ ਕੀਤੇ। ਅੱਜ ਜਿਹੜੀ ਵਾਰਡ 40 ਤੇ 41 ਦੇ ਵਿੱਚ ਸੀਵਰੇਜ ਦੀ ਸਮੱਸਿਆ ਸੀਗੀ, ਬਹੁਤ ਦੇਰ ਤੋਂ ਮੰਗ ਸੀਗੀ ਇਹਨਾਂ ਵਾਰਡ ਨਿਵਾਸੀਆਂ ਦੀ ਕਿ ਗੰਦੇ ਪਾਣੀ ਜਿਹੜਾ ਜਮ੍ਹਾਂ ਹੋਣ ਕਰਕੇ ਬਹੁਤ ਗੰਦੀ ਸਮੈਲ ਆਉਂਦੀ ਸੀ। ਸੋ ਸੀਵਰੇਜ ਦੀ ਜਿਹੜੀ ਹੈਗੀ ਆ 80 ਲੱਖ ਰੁਪਏ ਦਾ ਪ੍ਰੋਜੈਕਟ ਅੱਜ ਇੱਥੇ ਪਾਸ ਹੋਇਆ, ਔਰ MC ਸਾਹਿਬਾਨਾਂ ਤੇ ਮੇਅਰ ਸਾਹਿਬਾਨਾਂ ਮੇਅਰ ਸਾਹਿਬ ਦੇ ਨਾਲ ਤੇ ਸਾਡੇ ਸਾਰੇ ਵਾਰਡ ਨਿਵਾਸੀਆਂ ਦੇ ਨਾਲ
ਸਤਿਕਾਰਯੋਗ ਸ਼ਖਸੀਅਤਾਂ ਦੇ ਨਾਲ ਅਸੀਂ ਅੱਜ ਉਸਦਾ ਜਿਹੜੇ ਕੰਮ ਦੀ ਸ਼ੁਰੂਆਤ ਕੀਤੀ ਹੈ ਔਰ ਤਕਰੀਬਨ 2.5-3 crore ਦੇ ਕੰਮ ਜਿਹੜੇ ਅੱਜ ਉਹਨਾਂ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਅਸੀਂ ਵੱਖ ਵੱਖ ਵਾਰਡਾਂ ਦੇ ਵਿੱਚ। ਸੋ ਹਰ ਰੋਜ਼ ਮੋਗਾ ਤਰੱਕੀ ਕਰ ਰਿਹਾ ਔਰ ਸਾਡਾ ਸਭ ਦਾ, ਸਾਡੇ MC ਸਾਹਿਬਾਨਾਂ ਦਾ, ਸਾਡੇ ਮੇਅਰ ਸਾਹਿਬ ਦਾ ਇੱਕੋ ਹੀ ਸੁਪਨਾ ਸਾਡਾ ਕਿ ਅਸੀਂ ਆਪਣੇ ਮੋਗੇ ਨੂੰ ਸੁੰਦਰ, ਸੋਹਣਾ ਤੇ ਹਰਿਆ ਭਰਿਆ ਬਣਾਈਏ ਔਰ ਇਸਦੇ ਨਾਲ ਇਸਦੇ ਵਿੱਚ ਤੁਹਾਡੇ ਸਭ ਦੇ ਸਹਿਯੋਗ ਦੀ ਵੀ ਬਹੁਤ ਜ਼ਰੂਰਤ ਹੈ। ਸੋ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕੌਂਸਲਰ ਪਾਇਲ ਗਰਗ ਵਾਰਡ ਨੰਬਰ 40 ਤੋਂ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਇੱਥੇ ਵਾਰਡ ਨੰਬਰ 40 ਔਰ 41 ਦੇ ਵਿੱਚ ਸੀਵਰੇਜ ਦੀ ਬਲੋਕੇਜ ਦੀ ਬਹੁਤ ਪ੍ਰੋਬਲਮ ਸੀ ਜਿਹਦੇ ਕਰਕੇ ਪਾਣੀ ਕਾਫੀ ਖੜਾ ਰਹਿੰਦਾ ਸੀ ਕਿਉਂਕਿ ਇੱਕ ਛੋਟੀ ਮੋਟਰ ਦੇ ਨਾਲ ਹੀ ਡਿਸਪੋਜ਼ੇਬਲ ਵਿੱਚ ਪਾਇਆ ਜਾਂਦਾ ਸੀ ਔਰ ਅਗਰ ਮੋਟਰ ਰੈਗੂਲਰ ਚੱਲਦੀ ਸੀ ਲਗਾਤਾਰ ਤੇ ਉਹ ਕਈ ਵਾਰ ਜ਼ਿਆਦਾਤਰ ਖਰਾਬ ਵੀ ਹੋ ਜਾਂਦੀ ਸੀ ਜਿਹਦੇ ਕਰਕੇ ਉਹ ਰਿਪੇਅਰ ਹੋ ਕੇ ਉਹ ਆਉਣ 'ਚ ਵੀ ਟਾਈਮ ਲੱਗਦਾ ਸੀ ਤੇ ਉਹਦੇ ਉਨੇ ਟਾਈਮ ਦੇ ਵਿੱਚ ਸੀਵਰੇਜ ਕਾਫੀ ਜ਼ਿਆਦਾ ਪਾਣੀ ਭਰ ਕੇ ਬਾਹਰ ਆ ਜਾਂਦਾ ਸੀ ਲੋਕਾਂ ਦੇ ਘਰਾਂ ਨਾਲ ਔਰ ਉਹਦੇ ਨਾਲ ਸੀਵਰੇਜ ਦੀ ਸਮੈਲ ਦੀ ਪਾਣੀ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ ਤੇ ਅਸੀਂ ਆਪਣੇ MLA ਅਮਨਦੀਪ ਕੌਰ ਅਰੋੜਾ ਜੀ ਨਾਲ ਮੈਮ ਨਾਲ ਗੱਲ ਕੀਤੀ ਔਰ ਉਹਨਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ CM ਸਾਹਿਬ ਜੀ ਨਾਲ ਗੱਲ ਕਰਕੇ ਇਹ ਪ੍ਰੋਜੈਕਟ ਨੂੰ ਜਲਦੀ ਤੋਂ ਜਲਦੀ ਕਲੀਅਰ ਕਰਵਾਇਆ ਹੈ ਔਰ ਇਸ ਕੰਮ ਦੀ ਸ਼ੁਰੂਆਤ ਕਰਾਈ ਹੈ ਕਿਉਂਕਿ ਇਹ ਆਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਡਿਸਟਰਬੈਂਸ ਸੀਗੀ ਜਿਹਦੇ ਕਰਕੇ ਉਹਨਾਂ ਨੂੰ ਰਹਿਣਾ ਮੁਸ਼ਕਿਲ ਹੋ ਜਾਂਦਾ ਸੀ ਔਰ ਇਹ 80-82 ਲੱਖ ਦਾ ਕੰਮ ਹੈ ਜੀ ਜਿਹੜਾ ਇੱਥੋਂ ਹੋਏਗਾ ਔਰ ਇਹ 1-1.5 ਕਿਲੋਮੀਟਰ ਦਾ ਏਰੀਆ ਹੈ ਜਿੱਥੇ ਇਹ ਕਵਰ ਕਰੇਗਾ ਔਰ ਇਹ 20 ਫੁੱਟ ਲੰਬੀ ਡੂੰਘੀ ਦੀ ਲਾਈਨ ਪੱਟੀ ਜਾਏਗੀ ਜਿਹਦੇ ਵਿੱਚ ਇਹ ਸੀਵਰੇਜ ਦੀ ਪਾਈਪਲਾਈਨ ਮੇਨ ਪਾਈਪਲਾਈਨ ਨਾਲ ਜੋੜੀ ਜਾਏਗੀ ਜਿਹਦੇ ਨਾਲ 2-3 ਆਸੇ ਪਾਸੇ ਵਾਲੇ ਜਿਹੜੇ ਵਾਰਡ ਹੈ ਉਹ ਸਾਰਿਆਂ ਨੂੰ ਇਹ ਸੀਵਰੇਜ ਦੀ ਬਲੋਕ ਦੀ ਸਮੱਸਿਆ ਤੋਂ ਨਿਜਾਤ ਦਿੱਤੀ। ਧੰਨਵਾਦ ਜੀ ਦੋਸਤੋ। ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰੱਖਾਂ।